السلام علیکم ورحمۃ اللہ وبرکاتہ. الحمد للہ وکفا والصلاۃ والسلام علی من لا نبی بعد. اللہم یا معلم آدم علمنی ویا مفہم سلیمان فہمنی. أعوذ بالله السميع العليم من الشيطان الرجيم. واتقوا الله الذي تساءلون به والأرحام. عليكم رقيبا. وقال الله تعالى في كتابه المحكم والذين يصلون ما أمر الله به أن يوصل ويخشون ربهم ويخافون سوء الحساب. احباب گرامی قدر، اللہ دی توفیق دے نال نہایت ہی شاندار اور دل نشیں پروگرام اصلاح معاشرہ بڑی ہی کامیابی دے نال جاری و ساری، اور میں سمجھنا ہاں یہ پروگرام ہر لحاظ دے نال کامیاب اور کامران ہے. تساں حباب دی شرکت اور آمد بھی باعث برکت اور عزت ہے، اور تسی دیکھ رہے ہو کہ اسٹیج تے استاد العلماء حضرت مولانا حافظ محمد عریف صاحب، حضرت مولانا الشیخ یحییٰ گرجاکی صاحب، اور نامور صحافی مبلغ نہایت ہی قابل قدر مولانا ابرار ظہیر صاحب، حضرت امتیاز محمدی صاحب، اور حضرت قاری شفیق بٹ صاحب، اور دیگر احباب گرامی قدر بھی تشریف فرمان ہیں. تو میں اللہ دی توفیق دے نال بلا تاخیر اور بلا تمہید جو اشتہار تے موضوع لکھے ہے اس دے مطابق چند گزارشات تواڈے پیش خدمت کرنیاں چاہنا. اور میں بڑی معذرت محبت دے نال ایک بات تمہیدی طور تے کہنا ضروری سمجھنا کہ مسجد دے اندر بے توجہی دے نال بیٹھنا، موبائل دے نال کھیلنا، دائیں بائیں دیکھنا، اللہ دی اور اس دے رسول دی بات نو عزت نہ دینا، مسجد دا احترام ملحوظ خاطر نہ رکھنا. سلف صالحین نے لکھے ہے جڑا دینی مجلس نہیں آیا وہ تے محروم ہے، اور جس نے آ کے دینی مجلس اور مسجد دا حیا نہیں کیتا وہ کائنات دا بد نصیب ہے. اور میں دیکھ رہا اصلاح معاشرہ، چونکہ میں اشتہار تے موضوع مسجد اندر آ کے پڑھے ہے، تو سانو چاہیے تھا کہ سب تو پہلے اسی اپنے آپ دی اصلاح کریے. جڑے احباب مسجد اندر بیٹھے ہیں، میں امید رکھاں گا کہ انشاءاللہ توجہ مرور رہے گی، اللہ دے فضل دے نال ایک لمحہ ضائع کیتے بغیر بڑا اہم اور تسی نو اپنی زبان اندر پاویں خشک موضوع کہہ لو وہ تواڈے پیش خدمت کرنا چاہنا. جامع ترمذی اندر حدیث ہے، رسول اللہ صلی اللہ علیہ وسلم نے فرمایا کہ اللہ پاک مسافر دی دعا رد نہیں کر دے. میں دعا کرنا محبت نہ آمین کہنا کہ اللہ پاک اس مسجد دے امام خطیب اور مسجد دے انتظامیہ جن رفقا نے یہ کوشش فرمائی ہے اور جماعت دی سرپرستی دے اندر یہ کوشش نور اعلیٰ نور بہت زیادہ باعث برکت ہے، اللہ پاک اس پروگرام نو قبول کر کے ساری زندگی پر دے گناہ معاف کر دے. ادھے بولے ہو ادھے چپ ہو، معافی سب نو چاہی دی ہے. یہ آمین جھگڑے والی بھی نہیں، معافی والی آمین ہے، جھگڑے والی وہ بھی نہیں، ایویں پا دیتا گیا ہے. بہرحال جنوں معافی چاہیے وہ ضرور بولے یا اللہ ساڈے گناہ معاف کر دے. آمین.
ਔਰ ਯਾ ਇਲਾਹਾ ਅਲਾਮੀਨ ਇਸ ਇਜ਼ਲਾਏ ਮੁਆਸ਼ਰਾ ਪ੍ਰੋਗਰਾਮ ਦੀ ਬਰਕਤ ਦੇ ਨਾਲ ਅੱਲਾ ਸਾਡੇ ਮੁਸਤਕਬਲ ਦੀਆਂ ਪਰੇਸ਼ਾਨੀਆਂ ਦੂਰ ਕਰ ਦੇ। ਔਰ ਜਿਹੜੀ ਤੀਸਰੀ ਦੁਆ ਉਮੂਮਨ ਮੈਂ ਹਰ ਪ੍ਰੋਗਰਾਮ ਅੰਦਰ ਆਪਣੇ ਬਿਆਨ ਤੋਂ ਕਬਲ ਕਰਨਾ, ਯਾ ਇਲਾਹਾ ਅਲਾਮੀਨ ਅਸੀਂ ਕੱਲ੍ਹ ਕਿਆਮਤ ਵਾਲੇ ਦਿਨ ਤੁਹਾਨੂੰ ਹਿਸਾਬ ਨਹੀਂ ਦੇ ਸਕਦੇ, ਦੁਨੀਆ ਦੇ ਹਿਸਾਬ ਕਰ ਦਿੰਦੇ ਹਾਂ, ਸਾਡੇ ਜਿਹਾ ਗੁਨਾਹਗਾਰ ਖਤਾਕਾਰ ਸਿਆਕਾਰ ਕੋਈ ਨਹੀਂ। ਅਤੇ ਯਾ ਅੱਲਾ ਤੇਰੀ ਇੱਜ਼ਤ ਦੀ ਕਸਮ ਹੈ, ਅਗਰ ਸਾਡੇ ਜਿਹਾ ਗੁਨਾਹਗਾਰ ਖਤਾਕਾਰ ਕੋਈ ਨਹੀਂ ਤਾਂ ਤੇਰੇ ਜਿਹਾ ਗਾਫਰ ਗਫਾਰ ਅਤੇ ਬਖਸ਼ਣਹਾਰ ਵੀ ਕੋਈ ਨਹੀਂ। ਯਾ ਇਲਾਹਾ ਅਲਾਮੀਨ ਅਸੀਂ ਤੇਰੀ ਰਹਿਮਤ ਦੇ ਨਾਲ ਜੰਨਤ ਵੀ ਲੈਣੀ ਹੈ ਅਤੇ ਬਗੈਰ ਹਿਸਾਬ ਦੇ ਲੈਣੀ ਹੈ। ਅਸ਼ਰਾ ਦਿਲ ਹੱਜਾ ਨਸੀਬ ਹੋਏ, ਹਜ ਉਮਰਾ ਨਸੀਬ ਹੋਏ, ਲਿਆਲੀ ਰਮਜ਼ਾਨ ਰਮਜ਼ਾਨ ਦੇ ਲਮਹਾਤ ਨਸੀਬ ਹੋਣ। ਤੋਂ ਇਹ ਜਿਹੜੀ ਦੁਆ ਹੈ ਨਾ, ਇਹ ਛੋਟਾ ਜਿਹਾ ਜੁਮਲਾ ਯਾਦ ਕਰ ਲਓ। ਮਾਲਕਾ ਗੱਲ ਸਿੱਧੀ ਹੈ, ਅਮਲਾਂ ਦੇ ਬਲਬੋਤੇ 'ਤੇ ਜਾਣਾ ਨਹੀਂ, ਜਾਣੀ ਤੇਰੇ ਰਹਿਮਤ ਦੇ ਬਲਬੋਤੇ ਵੀ। ਇਨਸ਼ਾਅੱਲਾ ਇਹ ਸਾਰੀ ਜਮਾਤ ਏ ਉਮਤ ਅਤੇ ਅੱਲਾ ਪਾਕ ਅਸੀਂ ਜੰਨਤ ਵੀ ਲੈਣੀ ਹੈ ਅਤੇ ਬਗੈਰ ਹਿਸਾਬ ਦੇ ਲੈਣੀ ਹੈ। ਜੰਨਤ ਵੀ ਲੈਣੀ ਹੈ ਅਤੇ ਬਗੈਰ ਹਿਸਾਬ, ਸਾਰੇ ਨਾ ਬੋਲਿਓ, ਜੰਨਤ ਵੀ ਲੈਣੀ ਹੈ ਅਤੇ ਬਗੈਰ ਹਿਸਾਬ ਚੋਪੜੀਆਂ ਨਾਲੇ। ਅੱਜ ਕੱਲ੍ਹ ਖਾ ਰਹੇ ਖਾਇਆ ਕਰੋ, ਛੋਟੇ ਦਿਨ ਨੇ। ਨਫਲੀ ਰੋਜ਼ੇ ਦੇ ਨਾਲ ਵੀ ਇਨਸਾਨ ਬੜੀਆਂ ਸ਼ਰਾਰਤਾਂ ਹਮਾਕਤਾਂ ਜ਼ੁਬਾਨ ਦੀਆਂ ਗੀਬਤਾਂ ਔਰ ਬੜੀਆਂ ਰੂਹਾਨੀ ਅਮਰਾਜ਼ ਤੋਂ ਬਚਦਾ। ਬਹਰ ਸੂਰਤ ਯਾ ਇਲਾਹਾ ਅਲਾਮੀਨ ਸੱਚੀ ਖਰੀ ਗੱਲ ਤਾਂ ਇਹ ਵੇ, ਇੱਥੇ ਚੋਪੜੀਆਂ ਖਿਲਾਨਾ, ਦੋ ਦੋ ਖਿਲਾਨਾ, ਤੂੰ ਹੀ ਖਿਲਾਨਾ, ਵਰਨਾ ਜੇ ਅਮਲ ਵੇਖੀਏ ਤਾਂ ਅੱਲਾ ਤੇਰੀ ਇੱਜ਼ਤ ਦੀ ਕਸਮ ਹੀ ਅਸੀਂ ਪੱਠਿਆਂ ਦੇ ਕਾਬਲ ਵੀ ਨਹੀਂ। ਤੇਰੀ ਮਿਹਰਬਾਨੀ ਹੈ, ਤੇਰੀ ਕਰਮ ਨਵਾਜ਼ੀ ਹੈ, ਤੂੰ ਪਰਦਾ ਪੋਸ਼ੀ ਫਰਮਾ ਕੇ ਤੂੰ ਫਯਾਜ਼ ਹੈ, ਰਿਜ਼ਕ ਅਤਾ ਫਰਮਾਇਆ। ਤੋ ਇਲਾਹਾ ਅਲਾਮੀਨ ਜਿਵੇਂ ਦੁਨੀਆ 'ਤੇ ਬਿਨ ਮੰਗਿਆਂ ਹਜ਼ਾਰਾਂ ਲੱਖਾਂ ਨੇਮਤਾਂ ਤੁਸੀਂ ਸਾਨੂੰ ਅਤਾ ਫਰਮਾਈਆਂ ਨੇ, ਇੱਕ ਨੇਮਤ ਅਸੀਂ ਤੇਰੇ ਬਕਾਰੀ ਤੇਰੇ ਬੂਹੇ 'ਤੇ ਬਹਿ ਕੇ ਤੇਰੇ ਘਰ 'ਚ ਬਹਿ ਕੇ ਮੰਗਦੇ ਹਾਂ। ਯਾ ਅੱਲਾ ਸਾਨੂੰ ਕੱਲ੍ਹ ਕਿਆਮਤ ਵਾਲੇ ਦਿਨ ਬਗੈਰ ਹਿਸਾਬ ਦੇ ਆਪਣੀ ਜੰਨਤ ਦਾ ਦਾਖਲਾ ਨਸੀਬ ਕਰ ਦੇ, ਬਗੈਰ ਹਿਸਾਬ ਦੇ ਜੰਨਤ ਦਾ ਦਾਖਲਾ ਨਸੀਬ ਕਰ ਦੇ। ਸਾਰੇ ਨਹੀਂ ਬੋਲੇ, ਬਾਹਰਲੇ ਨਹੀਂ ਬੋਲੇ, ਯਾ ਅੱਲਾ ਬਗੈਰ ਹਿਸਾਬ ਦੇ ਜੰਨਤ ਦਾ ਦਾਖਲਾ ਨਸੀਬ ਕਰ ਦੇ। ਜੇ ਤੁਹਾਡੀ ਤਵੱਜੋ ਮੇਰੇ ਵੱਲ ਹੈ ਤਾਂ ਮੈਂ ਜਾਮੇ ਤਿਰਮਜ਼ੀ 'ਚੋਂ ਤੁਹਾਨੂੰ ਇੱਕ ਹਦੀਸ ਸੁਣਾਉਣੀ ਚਾਹੁੰਦਾ। ਇਨਸ਼ਾਅੱਲਾ ਜਿਹੜਾ ਹਦੀਸ ਤਵੱਜੋ ਨਾਲ ਸੁਣੇਗਾ ਨਾ, ਮੇਰਾ ਈਮਾਨ ਹੈ ਕਿ ਮਰਨ ਤੱਕ ਇਨਸ਼ਾਅੱਲਾ ਇਸ ਹਦੀਸ ਦੀ ਲੱਜ਼ਤ ਖਤਮ ਨਹੀਂ ਹੋਏਗੀ। ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਔਰ ਹਦੀਸ ਦਾ ਮਤਲਬ ਪਤਾ ਕੀ ਹੈ, ਕਿ ਜਿਹੜਾ ਬੰਦਾ ਹਰਾਮ ਨਾ ਖਾਂਦਾ ਹੋਏ ਔਰ ਜਿਹੜਾ ਬੰਦਾ ਬੇਨਮਾਜ਼ ਨਾ ਹੋਏ ਅਤੇ ਮੁਸ਼ਰਕ ਨਾ ਹੋਏ, ਅਕੀਦਾ ਤੌਹੀਦ ਮਜ਼ਬੂਤ ਹੋਏ, ਰਿਜ਼ਕੇ ਹਲਾਲ ਖਾਂਦਾ ਹੋਏ, ਪੰਜ ਟਾਈਮ ਦੀ ਨਮਾਜ਼ ਪੜ੍ਹਦਾ ਹੈ, ਉਹ ਬੰਦਾ ਜਦੋਂ ਤਿੰਨ ਦਫ਼ਾ ਕਹਿੰਦਾ ਨਾ ਮਨਸਾ ਅਲੱਲਾਹ ਅਲਜੰਨਤ ਸਲਾਸਾ ਮਰਾਤ, ਉਹ ਤਿੰਨ ਦਫ਼ਾ ਕਹਿੰਦਾ ਯਾ ਅੱਲਾ ਮੈਨੂੰ ਜੰਨਤ ਦੇ ਦੇ, ਫਿਰ ਦੂਸਰੀ ਦਫ਼ਾ ਕਹਿੰਦਾ ਯਾ ਅੱਲਾ ਮੈਨੂੰ ਜੰਨਤ ਅਤਾ ਕਰ ਦੇ, ਫਿਰ ਤੀਸਰੀ ਦਫ਼ਾ ਕਹਿੰਦਾ ਯਾ ਅੱਲਾ ਤੇਰੀ ਜੰਨਤ ਦਾ ਬੜਾ ਚਾਅ ਹੈ, ਤੇਰੀ ਜੰਨਤ ਦਾ ਬੜਾ ਸ਼ੌਕ ਹੈ ਅਤੇ ਬੜੀ ਤਾਂਘ ਲਾ ਕੇ ਬੈਠਾ, ਅੱਲਾ ਮੈਨੂੰ ਜੰਨਤ ਦੇ ਦੇ। ਗੁਜਰਾਂਵਾਲਾ ਦੇ ਬਸ ਯੋ ਜਦੋਂ ਤੀਸਰੀ ਦਫ਼ਾ ਕਹਿੰਦਾ ਨਾ ਅੱਲਾ ਜੰਨਤ ਦੇ ਦੇ, ਰਸੂਲ ਰਹਿਮਤ ਨੇ ਫਰਮਾਇਆ ਕਾਲਾ ਤਿਲ ਜੰਨਾ, ਜਦੋਂ ਤੀਜੀ ਦਫ਼ਾ ਕਹਿੰਦਾ ਨਾ ਜੰਨਤ ਦੇ ਦੇ, ਜੰਨਤ ਬੋਲ ਕੇ ਆਉਂਦੀ ਹੈ ਮਾਲਕਾ ਐਡੇ ਪਿਆਰ ਨਾ ਪਿਆ ਮੰਗਦਾ ਦੇ ਹੀ ਦੇ। ਤੋ ਹਵਾਬੇ ਗਿਰਾਮੀ ਹੈ ਕਦਰ ਜੰਨਤ ਦਾ, ਜਦੋਂ ਵੀ ਰੱਬ ਨਾਲ ਸੌਦਾ ਕਰਨਾ ਹੈ ਤਾਂ ਕਮ ਅਜ਼ ਕਮ ਜੰਨਤ ਕਿੰਨੀ ਦਫ਼ਾ ਮੰਗਣੀ ਹੈ? ਸਲਾਸਾ ਮਰਾਂ, ਤਿੰਨ ਦਫ਼ਾ, ਅੱਲਾਹ ਮੈਨੂੰ ਜੰਨਤ ਅਤਾ ਕਰ ਦੇ, ਅਤਾ ਕਰ ਦੇ, ਅਤਾ ਕਰ ਦੇ। ਬਾਹਰ ਸੂਰਤ ਇੱਥੇ ਮੈਂ ਜ਼ਿਮਨਨ ਇੱਕ ਬਾਤ ਵੀ ਕਰਨੀ ਚਾਹੁੰਦਾ, ਜ਼ਰਾ ਬਹਾਰ ਪੈਦਾ ਕਰੋ। ਹਾਂ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ, ਲੋਕਾਂ ਦੇ ਮੁਗਾਲਤੇ ਵੀ ਦੂਰ ਕਰਿਆ ਕਰੋ, ਇਹ ਵੀ ਮੁਆਸ਼ਰੇ ਦੀ ਇਸਲਾਹ ਦੀ ਜ਼ਰੂਰਤ ਹੈ। ਕਿਸੇ 'ਤੇ ਤੋਹਮਤ ਨਹੀਂ ਲਗਾਈ ਦੀ, ਕਿਸੇ ਫਰਦ 'ਤੇ ਤੋਹਮਤ ਲਾਈਏ ਤਾਂ ਅੱਲਾ ਅਮਾਲ ਬਰਬਾਦ ਕਰ ਦਿੰਦਾ ਹੈ, ਅਤੇ ਜਿਹੜਾ ਕਿਸੇ ਜਮਾਤ 'ਤੇ ਤੋਹਮਤ ਲਗਾਏ ਔਰ ਐਸਾ ਝੂਠ ਮਨਸੂਬ ਕਰੇ ਕਿ ਜਿਹਦੀ ਸਿਰੇ ਤੋਂ ਹਕੀਕਤ ਹੀ ਕੋਈ ਨਹੀਂ, ਮਾਸ਼ਾਅੱਲਾ ਸਰਕਾਰ ਦਾ ਨਾਮੇ ਨਾਮ ਹੀ ਆਉਂਦਾ ਹੈ, ਤੁਸੀਂ ਝੂਮ ਉੱਠਦੇ ਹੋ, ਬਹਾਰ ਪੈਦਾ ਕਰੋ ਨਾ। ਮੈਂ ਅਗਲੀ ਗੱਲ ਕਰਾਂ, ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਅਤੇ ਦਰੂਦੇ ਪਾ ਕੇ ਸਾਡੀਆਂ ਮਜਲਸਾਂ ਦੀ ਬਹਾਰ ਹੈ। ਲੇਕਿਨ ਐਵੇਂ ਲੋਕ ਆਉਂਦੇ ਨੇ ਜੀ ਭਾਬੀ ਦਰੂਦ ਨਹੀਂ ਪੜ੍ਹਦੇ, ਭਾਬੀ ਦਰੂਦ ਦੇ ਮੁਨਕਰ ਨੇ, ਹਾਲਾਂ ਗੱਲ ਕੁਝ ਸੀ ਬਣ ਕੁਝ ਗਈ ਹੈ। ਅਸੀਂ ਆਖਿਆ ਦਰੂਦ ਘੜੋ ਨਹੀਂ, ਅਸੀਂ ਕੀ ਆਖਿਆ ਘੜੋ ਨਹੀਂ, ਸਾਡੇ ਖਾਤੇ ਗੱਲ ਪੈ ਗਈ ਹੈ, ਭਾਬੀ ਆਉਂਦੇ ਨੇ ਦਰੂਦ ਪੜ੍ਹੋ ਨਹੀਂ, ਅਸੀਂ ਘੜਨ ਤੋਂ ਰੋਕਿਆ ਸੀ, ਜ਼ਰਾ ਗੂੰਜ ਪਾ ਦਿਓ ਪੜ੍ਹਨ ਤੋਂ। ਯਾਰ ਇੱਕ ਛੋਟੀ ਜਿਹੀ ਬਾਤ ਹੈ, ਇਨ ਅੱਲਾਹ ਵ ਮਲਾਇਕਤਹੁ ਯੁਸੱਲੂਨਾ ਅਲੈ ਨਬੀ ਯਾ ਅਯੂਹਾ ਲਜ਼ੀਨਾ ਆਮਨੂ ਸੱਲੂ ਅਲੈਹਿ ਵ ਸੱਲਿਮੂ। ਜਦੋਂ ਕੁਰਾਨ ਪਾਕ ਦੀ ਆਇਤ ਹੋਈ ਤਾਂ ਸਿਹਾਬਾ ਰਸੂਲੁੱਲਾਹ ਕੋ ਗਏ, ਸਿਹਾਬਾ ਨੇ ਮਿਲ ਕੇ ਬੋਲੋ ਹੁਜਰਿਆਂ 'ਚ ਬਹਿ ਕੇ ਦਰੂਦ ਘੜਿਆ
ਬੋਲਿਆ ਦੇ ਨਾ ਘੜਿਆ ਅਰਬੀ ਜਾਣਦੇ ਨੇ ਸਿਆਬਾ ਅਰਬੀ ਅਤੇ ਅਕੀਦਾ ਤੌਹੀਦ ਵੀ ਜਾਣਦੇ ਨੇ ਮਜ਼ਬੂਤ ਆਪਨੇ ਘੜਨ ਦੀ ਇਜਾਜ਼ਤ ਵੇਖੋ ਨਾ ਜਿਵੇਂ ਅੱਜ ਦਰੂਦੇ ਤਨਜੀਨਾ ਦਰੂਦੇ ਮਾਹੀਏ ਦਰੂਦੇ ਲੱਖੀਏ ਦਰੂਦੇ ਹਜ਼ਾਰਾ ਦਰੂਦੇ ਗੌਸੀਆ ਦਰੂਦੇ ਖਿਜ਼ਰੀਏ ਇਹ ਦਰੂਦ ਤੁਸੀਂ ਦੇਖ ਰਹੇ ਹੋ ਨਾ ਸਰਕਾਰ ਦੇ ਦੌਰ 'ਚ ਵੀ ਹੋ ਸਕਦਾ ਸੀ ਨਵੀਂ ਬਾ ਫਰਮਾਉਂਦੇ ਅਬੂ ਬਕਰ ਮੇਰੇ ਕੋਲ ਕੀ ਲੈਣਾ ਘਰ ਬਹਿ ਕੇ ਦਰੂਦ ਘੜ ਲੈ ਉਮਰ ਤੂੰ ਵੀ ਕੋਈ ਘੜ ਲੈ ਅਲੀ ਤੂੰ ਵੀ ਕੋਈ ਘੜ ਲੈ ਅਬੂ ਬਕਰ ਜਿਹੜਾ ਤੂੰ ਦਰੂਦ ਘੜੇਗਾ ਸਿੱਦੀਕੀ ਬਣ ਜਾਏਗਾ ਅਤੇ ਉਮਰ ਜਿਹੜਾ ਤੂੰ ਘੜੇਗਾ ਫਾਰੂਕੀ ਬਣ ਜਾਏਗਾ ਅਤੇ ਅਲੀ ਜਿਹੜਾ ਤੂੰ ਘੜੇਗਾ ਅਤੇ ਹੁਸੈਨ ਜੋ ਤੂੰ ਘੜੇਗਾ ਹੁਸੈਨ ਐਸਾ ਮਾਮਲਾ ਹੋਇਆ ਮੇਰੇ ਪਿਆਰੇ ਭਾਈਓ ਚੁੱਕੇ ਇਸਲਾਹ ਮੁਆਸ਼ਰਾ ਅਕੀਦੇ ਦੀ ਵੀ ਇਸਲਾਹ ਹੋਣੀ ਚਾਹੀਦੀ ਹੈ ਔਰ ਇਹ ਜਿਹੜੀਆਂ ਤੁਹਮਤਾਂ ਔਰ ਮੁਖਾਲਤੇ ਸ਼ੁਬਹਾਤ ਔਰ ਇਤਰਾਜ਼ਾਤ ਨੇ ਮੁਆਸ਼ਰੇ ਦੇ ਅੰਦਰ ਇੱਕ ਮਾਸੂਮ ਜਮਾਤ ਹੱਕਾਂ ਦੇ ਬਾਰੇ ਉਹਨਾਂ ਦੀ ਵੀ ਇਸਲਾਹ ਹੋਣੀ ਚਾਹੀਦੀ ਹੈ ਤੋ ਬਾਹਰ ਸੂਰਤ ਬਈ ਆਪਣੀ ਇਸਲਾਹ ਕਰ ਲਓ ਜਿੱਥੋਂ ਤੱਕ ਮੇਰੀ ਸੀਡੀ ਜਾਏ ਅਸੀਂ ਆਨੇ ਹਾਂ ਦਰੂਦ ਘੜੋ ਨਹੀਂ ਦਰੂਦ ਪੜ੍ਹੋ ਤੋ ਜ਼ਰਾ ਬਹਾਰ ਪੈਦਾ ਕਰੋ ਹਾਂ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਦੇ ਫਰਮੀਨ ਤੋਂ ਵੀ ਪਤਾ ਲੱਗਦਾ ਹੈ ਇਸ ਗੱਲ ਦੀ ਵੀ ਇਸਲਾਹ ਕਰ ਲਈਏ ਕਿ ਸਾਡੀਆਂ ਦੁਆਵਾਂ ਰਾਹ 'ਚ ਕਿਉਂ ਰਹਿ ਜਾਂਦੀਆਂ ਨੇ ਅਕਸਰ ਲੋਕ ਟੈਲੀਫੋਨ ਕਰਕੇ ਆਉਂਦੇ ਨੇ ਸ਼ੇਖ ਸਾਹਿਬ ਬੜੀ ਦੁਆ ਕਰਨਾ ਬੜੀ ਦੇਰ ਤੋਂ ਕਰ ਰਹੇ ਹਾਂ ਦੁਆ ਅਟਕ ਗਈ ਹੈ ਲਟਕ ਗਈ ਹੈ ਰਾਹ 'ਚ ਰਹਿ ਗਈ ਹੈ ਕਬੂਲ ਨਹੀਂ ਹੋਈ ਅੱਲਾਹ ਦੇ ਬੰਦੋ ਦੁਆ ਅੱਲਾਹ ਉਹ ਕਬੂਲ ਕਰਦਾ ਜਿਹੜੀ ਦੁਆ ਬੰਦਾ ਅੱਲਾਹ ਪਾਕ ਕੋ ਕਰੇ ਪੂਰੇ ਯਕੀਨ ਨਾ ਕਰੇ ਅਤੇ ਖੈੜੇ ਪੈ ਕੇ ਕਰੇ ਮੇਰੇ ਮਜਮੇ ਦੇ ਅੰਦਰ ਕੋਈ ਇੱਕ ਬੰਦਾ ਹੱਥ ਖੜ੍ਹਾ ਕਰਕੇ ਕਹਿ ਸਕਦਾ ਕਿ ਸ਼ੇਖ ਸਾਹਿਬ ਜਦੋਂ ਮੈਂ ਦੁਆ ਕਰਦਾ ਨਾ ਲਾ ਇਲਾਹ ਇਲੱਲਾ ਵਾਹਦਹੁ ਲਾ ਸ਼ਰੀਕ ਅਲਾ ਲਹੁਲ ਮੁਲਕ ਵਾ ਲਹੁਲ ਹਮਦ ਵਾਹੁ ਅਲਾ ਕੁਲ ਸ਼ੈਇਨ ਕਦੀਰ ਇਹ ਕਮ ਅਜ਼ ਕਮ ਮੈਂ ਹਜ਼ਾਰ ਦਫ਼ਾ ਪੜ੍ਹਨਾ ਸੁਬਹਾਨ ਅੱਲਾਹ ਵਲਹਮਦ ਲਿਲਾ ਵਲਾ ਇਲਾਹ ਇਲੱਲਾ ਵੱਲਾਹੁ ਅਕਬਰ ਕੈਸੀ ਮੋਤੀਆਂ ਦੀ ਲੜੀ ਹੈ ਸੁਬਹਾਨ ਅੱਲਾਹ ਵਲਹਮਦ ਲਿਲਾ ਵਲਾ ਇਲਾਹ ਇਲੱਲਾ ਵੱਲਾਹੁ ਅਕਬਰ ਵਲਾ ਹੌਲਾ ਵਲਾ ਕੁਵਤ ਇਲਾ ਬਿੱਲਾ ਸ਼ੇਖ ਸਾਹਿਬ ਕਮ ਅਜ਼ ਕਮ ਮੈਂ 500 ਦਫ਼ੀ ਪੜ੍ਹਨਾ ਐਤਲ ਕੁਰਸੀ ਕਮ ਅਜ਼ ਕਮ ਮੈਂ 200 ਦਫ਼ਾ ਪੜ੍ਹਨਾ ਕੁਲ ਹੋ ਅੱਲਾ ਕਮ ਅਜ਼ ਕਮ ਮੈਂ 100 ਦਫ਼ਾ ਪੜ੍ਹਨਾ ਉਹ ਅੱਲਾਹ ਦੇ ਬੰਦੋ ਜੇ ਅੱਲਾਹ ਪਾਕ ਦੇ ਕੋਲੋਂ ਦੁਆ ਕਬੂਲ ਕਰਵਾਉਣਾ ਚਾਹੁੰਦੇ ਹੋ ਜਾਓ ਜ਼ਖੀਰਾ ਹਦੀਸ ਦਾ ਮੁਤਾਲਾ ਕਰਕੇ ਦੇਖੋ ਤੌਹੀਦੀ ਕਲਿਮਾਤ ਦੇ ਅੰਬਾਰ ਲਗਾ ਦਿਓ ਅਗਰ ਕੋਈ ਐਸਾ ਬੰਦਾ ਮਜਮੇ 'ਚ ਮੌਜੂਦ ਹੈ ਤਾਂ ਮੈਂ ਸਲਾਮ ਕਰਨਾ ਸ਼ੁਕਰ ਅਦਾ ਕਰਿਆ ਕਰ ਇਹ ਉਹ ਕੀਮਤੀ ਖਜ਼ਾਨਾ ਹੀ ਜਿਹੜਾ ਅੱਲਾਹ ਪਾਕ ਨੇ ਤੈਨੂੰ ਅਤਾ ਕਰ ਦਿੱਤਾ ਔਰ ਅਗਰ ਇਹ ਮਾਮਲਾ ਜ਼ਿੰਦਗੀ ਅੰਦਰ ਨਹੀਂ ਤਾਂ ਫਿਰ ਅੱਲਾਹ 'ਤੇ ਇਤਰਾਜ਼ ਨਾ ਕਰ ਅੱਲਾਹ 'ਤੇ ਗਿਲਾ ਨਾ ਕਰ ਆਪਣੀ ਤਨਹਾਈ ਦੀ ਦੁਆ ਦੀ ਇਸਲਾਹ ਕਰ ਬਾਹਰ ਸੂਰਤ ਦੁਆ ਮੈਂ ਕਰਨਾ ਜ਼ਰਾ ਮੁਹੱਬਤ ਨਾ ਆਮੀਨ ਕਹੋ ਤਾਂ ਕਿ ਆਪਣੇ ਮੌਜੂਦਾ ਆਗਾਜ਼ ਕਰੀਏ ਯਾ ਅੱਲਾ ਜੈਸੇ ਵੀ ਹਾਂ ਐਬਾਂ ਗੁਨਾਹਾਂ 'ਚ ਲਿਬੜੇ ਤਿਬੜੇ ਤੇਰੇ ਬੰਦੇ ਤੇਰੇ ਘਰ 'ਚ ਆ ਗਏ ਹਾਂ ਅੱਲਾ ਸੋਹਣਿਆ ਸਾਡੇ ਜ਼ਿੰਦਗੀ ਭਰ ਦੇ ਗੁਨਾਹ ਮਾਫ਼ ਫਰਮਾ ਕੇ ਸਾਨੂੰ ਸਾਰਿਆਂ ਨੂੰ ਬਗੈਰ ਹਿਸਾਬ ਦੇ ਆਪਣੀ ਜੰਨਤ ਦਾ ਦਾਖਲਾ ਨਸੀਬ ਫਰਮਾ ਇਸਲਾਹ ਮੁਆਸ਼ਰਾ ਦੇ ਹਵਾਲੇ ਨਾਲ ਜਿਹੜੀ ਬਾਤ ਮੈਂ ਕਰਨੀ ਚਾਹੁੰਦਾ ਨਾ ਇਸਲਾਹ ਮੁਆਸ਼ਰੇ ਦੀ ਉਦੋਂ ਹੋਏਗੀ ਜਦੋਂ ਘਰ ਦੀ ਚਾਰ ਦੀਵਾਰੀ 'ਚ ਇਸਲਾਹ ਹੋਏਗੀ ਮੁਆਸ਼ਰੇ ਦੀ ਇਸਲਾਹ ਉਦੋਂ ਹੋਏਗੀ ਜਦੋਂ ਖਾਨਦਾਨ ਦੀ ਇਸਲਾਹ ਉਦੋਂ ਹੋਏਗੀ ਮੁਆਸ਼ਰੇ ਦੀ ਇਸਲਾਹ ਉਦੋਂ ਹੋਏਗੀ ਜਦੋਂ ਬਰਾਦਰੀ ਦੀ ਇਸਲਾਹ ਹੋਏਗੀ ਹਜ਼ਰਾਤ ਰਾਤ ਵਜੋਂ ਫਰਮਾਉਣਾ ਦੀਨ ਇਸਲਾਮ ਅੰਦਰ ਇੱਕ ਬੜੀ ਆਲਾ ਦਰਜੇ ਦੀ ਬੜੀ ਪਾਏ ਦੀ ਨੇਕੀ ਹੈ ਮੈਂ ਦੇਖ ਰਿਹਾ ਕਿ ਦਿਨ ਬ ਦਿਨ ਉਹਨੂੰ ਨੇਕੀ ਨਹੀਂ ਸਮਝਿਆ ਜਾਂਦਾ ਔਰ ਸਾਡੇ ਦੀਨ ਇਸਲਾਮ ਅੰਦਰ ਇੱਕ ਬੜਾ ਬਦਤਰੀਨ ਔਰ ਖਤਰਨਾਕ ਤਰੀਨ ਗੁਨਾਹ ਹੈ ਉਸਨੂੰ ਮੁਆਸ਼ਰੇ ਦੇ ਅੰਦਰ ਗੁਨਾਹ ਹੀ ਨਹੀਂ ਸਮਝਿਆ ਜਾਂਦਾ ਉਹ ਅੱਲਾਹ ਦੇ ਬੰਦੋ ਯਾਦ ਰੱਖਿਆ ਜੇ ਕਾਇਨਾਤ ਦੇ ਅੰਦਰ ਦੀਨ ਇਸਲਾਮ ਦੇ ਅੰਦਰ ਕੁਰਾਨ ਓ ਹਦੀਸ ਦੇ ਅੰਦਰ ਜਿੱਥੇ ਦੀਗਰ ਅਮਾਲ ਦਾ ਤਜ਼ਕਰਾ ਹੈ ਉਹਨਾਂ 'ਚੋਂ ਯਾਦ ਰੱਖਿਆ ਜੇ ਇੱਕ ਚੋਟੀ ਦੀ ਨੇਕੀ ਦਾ ਨਾਮ ਹੈ ਸਿਲਾ ਰਹਿਮੀ ਕਿ ਇਨਸਾਨ ਆਪਣੇ ਰਿਸ਼ਤੇਦਾਰਾਂ ਦੇ ਨਾਲ ਵਾਲਿਦੈਨ ਦੇ ਨਾਲ ਸਕੇ ਭਰਾਵਾਂ ਦੇ ਨਾਲ ਆਪਣੀਆਂ ਭੈਣਾਂ ਦੇ ਨਾਲ ਔਰ ਆਪਣੇ ਚਚਿਆਂ ਦੇ ਨਾਲ ਆਪਣੇ ਮਾਮਿਆਂ ਦੇ ਨਾਲ ਰਿਸ਼ਤੇਦਾਰਾਂ ਦੇ ਨਾਲ ਹੁਸਨੇ ਸਲੂਕ ਕਰੇ ਪਿਆਰ ਔਰ ਮੁਹੱਬਤ ਦੇ ਨਾਲ ਉਹਨਾਂ ਦੇ ਬਾਰੇ ਆਪਣੇ ਦਿਲ ਨੂੰ ਪਾਕ ਸਾਫ਼ ਰੱਖੇ ਉਹ ਅੱਲਾਹ ਦੇ ਬੰਦੋ ਜਿਵੇਂ ਨਮਾਜ਼ ਨੇਕੀ ਹੈ ਜਿਵੇਂ ਜ਼ਿਕਰ ਨੇਕੀ ਹੈ ਜਿਵੇਂ ਤਲਾਵਤ ਨੇਕੀ ਹੈ ਮੈਂ ਤਾਂ ਬਾਅਦ ਅਹਾਦੀਸ ਅੰਦਰ ਪੜ੍ਹਿਆ ਨਬੀ ਅਲੈਹਿਸਸਲਾਮ ਨੇ ਫਰਮਾਇਆ ਸਿਲਾ ਰਹਿਮੀ ਇਹ ਤੌਹੀਦ ਤੋਂ ਬਾਅਦ ਸਭ ਤੋਂ ਬੜੀ ਨੇਕੀ ਹੈ ਇੱਕ ਆਦਮੀ ਨਬੀ ਅਲੈਹਿਸਸਲਾਮ ਨੂੰ ਮਿਲਿਆ ਮੱਕੇ ਦੇ ਅੰਦਰ ਇਹ ਹਦੀਸ ਸਹੀ ਹੈ ਕਹਿਣ ਲੱਗਾ ਜੀ ਤੁਸੀਂ ਕੌਣ ਹੋ ਆਪਨੇ ਫਰਮਾਇਆ ਅਨ ਨਬੀ ਉਹ ਅੱਗੋਂ ਕਹਿਣ ਲੱਗਾ ਨਬੀ ਕੌਣ ਹੁੰਦੇ ਨੇ ਆਪਨੇ ਫਰਮਾਇਆ ਅਨਾ ਰਸੂਲੁੱਲਾ ਮੈਂ ਅੱਲਾਹ ਦਾ ਰਸੂਲ ਹੂੰ ਅਲੈਹਿ ਸਲਾਤੁ ਵਸਲਾਮ ਉਹਨੇ ਕਿਹਾ ਜੀ ਤੁਸੀਂ ਕਿਹੜੀ ਦਾਵਤ ਲੈ ਕੇ ਆਏ ਹੋ ਤਵਜੋ ਫਰਮਾਉਣਾ ਆਪਨੇ ਫਰਮਾਇਆ ਮੈਂ ਦਾਵਤ ਪਤਾ ਕਿਹੜੀ ਲੈ ਕੇ ਆਇਆ ਤੁਕਸਰੁਲ ਔਥਾਨ ਵ ਤੂਸਲੁਲ ਅਰਹਾਮ ਤਵਜੋ ਫਰਮਾਉਣਾ ਪੂਰਾ ਦੀਨ ਇਸਲਾਮ ਦੋ ਜੁਮਲਿਆਂ ਦੇ ਅੰਦਰ ਪੂਰਾ ਮਸਲਕ ਅਹਿਲ ਹਦੀਸ ਦੋ ਜੁਮਲਿਆਂ ਦੇ ਅੰਦਰ ਆਪਨੇ ਫਰਮਾਇਆ ਮੇਰੇ ਭਾਈ ਮੈਂ ਬੁੱਤੋਂ ਕੋ ਤੋੜਨੇ ਕੇ ਲੀ ਆਇਆ ਹੂੰ ਮੈਂ ਦਿਲੋਂ ਕੋ ਜੋੜਨੇ ਕੇ ਲੀ ਆਇਆ ਹੂੰ
ਹੁਣ ਬੰਦਾ ਪੰਜ ਟਾਈਮ ਦਾ ਨਮਾਜ਼ੀ ਹੋਏ ਅਤੇ ਢਿੱਡੋਂ ਪਲੀਤ ਹੋਏ, ਢਿੱਡ ਦਾ ਮੁਨਾਫਕ ਹੋਏ, ਸਕੇ ਭਰਾ ਨੂੰ ਕਵੇ ਮੈਂ ਮਾਰ ਕੇ ਸੁੱਟ ਦੇਣੀ ਹੈ, ਤੇਰੇ ਘਰ ਨਹੀਂ ਵਿਆਹੁਣੀ, ਮੇਰਾ ਤੇਰਾ ਮਰਨਜੀਨ ਮੁੱਕਾ ਹੈ, ਉਹਦੀ ਤੌਹੀਦ ਵੀ ਖਤਰੇ ਅੰਦਰ ਹੈ, ਉਹਦੀ ਨਮਾਜ਼ ਵੀ ਖਤਰੇ ਅੰਦਰ ਹੈ, ਜ਼ਿੰਦਗੀ ਦਾ ਇੱਕ ਇੱਕ ਅਮਲ ਖਤਰੇ ਅੰਦਰ ਹੈ। ਅਹਲੁ ਸੁਨਨਾ ਅਹਲੁਲ ਹਦੀਸ ਕਹਿਲਾਣੇ ਵਾਲੋ, ਜੇ ਅੱਲਾਹ ਪਾਕ ਨੇ ਤੁਹਾਨੂੰ ਤੌਹੀਦ ਦੀ ਗੈਰਤ ਅਤਾ ਫਰਮਾਈਏ, ਸੁਨਤ ਦੀ ਗੈਰਤ ਅਤਾ ਫਰਮਾਈਏ, ਪੰਜ ਵਕਤ ਦਾ ਨਮਾਜ਼ੀ ਬਣਾਇਆ ਔਰ ਮਸਜਿਦ ਦੀ ਹੁਬ ਅਤਾ ਫਰਮਾਈਏ, ਮੈਂ ਅੱਲਾਹ ਦਾ ਵਾਸਤਾ ਦੇ ਕੇ ਕਹਿੰਦਾ ਆਪਣੇ ਭਾਈਆਂ ਦੇ ਮਾਮਲਾਤ ਅੰਦਰ ਔਰ ਬਿਲਖਸੂਸ ਕਮਜ਼ੋਰ ਭਾਈਆਂ ਦੇ ਮਾਮਲਾਤ ਅੰਦਰ, ਕਮਜ਼ੋਰ ਭੈਣਾਂ ਦੇ ਮਾਮਲਾਤ ਅੰਦਰ ਆਪਣੇ ਅੱਲਾਹ ਦੇ ਕੋਲੋਂ ਡਰੋ, ਇਹਨਾਂ ਦੇ ਨਾਲ ਸਿਲਾ ਰਹਿਮੀ ਕਰੋ। ਮੇਰੇ ਔਰ ਤੁਹਾਡੇ ਪੀਰੋ ਮੁਰਸ਼ਦ ਮਾਮੁਲ ਅੰਬੀਆ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਾਲੀ ਵਸੱਲਮ ਦੇ ਕੋਲੋਂ ਪੁੱਛਿਆ ਗਿਆ, ਅੱਲਾਹ ਦੇ ਪੈਗੰਬਰ ਅਲੈਹਿ ਸਲਾਮ ਨੇ ਬਿਆਨ ਕਰੋ ਕਿ ਅੱਲਾਹ ਨੂੰ ਸਾਰਿਆਂ ਨਾਲੋਂ ਜ਼ਿਆਦਾ ਅਮਲ ਪਸੰਦ ਕਿਹੜਾ ਹੈ? ਆਪਨੇ ਫਰਮਾਇਆ ਸਭ ਨਾਲੋਂ ਜ਼ਿਆਦਾ ਮਹਬੂਬ ਅੱਲਾਹ ਦੇ ਹਾਂ ਈਮਾਨ ਹੈ। ਪੁੱਛਿਆ ਅੱਲਾਹ ਦੇ ਰਸੂਲ ਈਮਾਨ ਤੋਂ ਬਾਅਦ ਕੀ ਹੈ? ਆਪਨੇ ਫਰਮਾਇਆ ਵਸਫਿਲਾਤੁਰ ਰਹਿਮ, ਰਹਿਮ ਦੇ ਰਿਸ਼ਤਿਆਂ ਨੂੰ ਜੋੜਨਾ, ਆਪਸ ਦੇ ਅੰਦਰ ਪਿਆਰ ਔਰ ਮੁਹੱਬਤ ਪੈਦਾ ਕਰਨਾ। ਆਓ ਮੇਰੇ ਪਿਆਰੇ ਭਾਈਓ, ਇੱਕ ਦੂਸਰੇ ਦੀ ਤੀਮਾਰਦਾਰੀ ਕਰੀਏ, ਇੱਕ ਦੂਸਰੇ ਦੇ ਬਾਰੇ ਆਪਣੇ ਦਿਲਾਂ ਨੂੰ ਪਾਕ ਔਰ ਸਾਫ਼ ਕਰੀਏ। ਇਖਤਲਾਫ ਹੋ ਜਾਣਾ ਬੜੀ ਬਾਤ ਨਹੀਂ, ਇਸ ਚੀਜ਼ ਦੀ ਵੀ ਸਲਾਹ ਫਰਮਾ ਲਓ। ਇਖਤਲਾਫ ਹੋ ਜਾਂਦਾ, ਝਗੜਾ ਹੋ ਜਾਂਦਾ, ਗਲਤ ਫਹਿਮੀ ਹੋ ਜਾਂਦੀ ਹੈ, ਲੇਕਿਨ ਖਤਰਨਾਕ ਮਾਮਲਾ ਇਹ ਵੇ ਕਿ ਇਨਸਾਨ ਉਸ ਝਗੜੇ ਨੂੰ, ਉਸ ਨਾਰਾਜ਼ਗੀ ਨੂੰ, ਉਸ ਨਫ਼ਰਤ ਨੂੰ ਆਪਣੇ ਦਿਲ ਦੇ ਅੰਦਰ ਪਾਲਣਾ ਸ਼ੁਰੂ ਕਰ ਦੇ ਅਤੇ ਆਪਣੇ ਦਿਲ ਨੂੰ ਕਬਾੜਖਾਨਾ ਬਣਾ ਲੈ, ਆਪਣੇ ਦਿਲ ਨੂੰ ਸ਼ੈਤਾਨੀ ਗੋਦਾਮ ਬਣਾ ਲੈ। ਯਾਦ ਰੱਖਣਾ ਹੈ ਲੋਕੋ, ਉਸ ਬੰਦੇ ਨੂੰ ਧੱਜਤ ਦਾ ਸਕੂਨ ਵੀ ਨਹੀਂ ਜੇ ਮਿਲਦਾ, ਉਸ ਬੰਦੇ ਨੂੰ ਜ਼ਿਕਰ ਦਾ ਸਕੂਨ ਵੀ ਨਹੀਂ ਜੇ ਮਿਲਦਾ ਜਿਹੜਾ ਹਰ ਵੇਲੇ ਕਿਸੇ ਨਾ ਕਿਸੇ ਨਾਲ ਲਾ ਕੇ ਰੱਖੇ, ਹਰ ਵੇਲੇ ਕਿਸੇ ਨਾ ਕਿਸੇ ਦੇ ਖਿਲਾਫ ਸਾਜ਼ਿਸ਼ ਕਰਦਾ ਰਹੇ। ਆਓ ਲੋਕੋ, ਸਿਲਾ ਰਹਿਮੀ ਕਰੀਏ, ਈਮਾਨ ਹੈ, ਰਹਿਮਤ ਹੈ, ਮੁਹੱਬਤ ਹੈ। ਮੈਂ ਤੁਸਾਂ ਹਬਾਬ ਦੇ ਸਾਹਮਣੇ ਬੜੇ ਇਖਤਸਾਰ ਦੇ ਨਾਲ ਸਿਲਾ ਰਹਿਮੀ ਦੇ ਚੰਦ ਫਾਇਦੇ ਬਿਆਨ ਕਰ ਦਿੰਦਾ। ਇਹਦੇ ਤੋਂ ਬਗੈਰ ਮੁਆਸ਼ਰਾ ਨਹੀਂ ਸੁਧਰ ਸਕਦਾ, ਔਰ ਕਤਾ ਤਾਲਕੀ ਔਰ ਕਤਾ ਰਹਿਮੀ, ਇਹਦੀ ਵਜ੍ਹਾ ਤੋਂ ਇਨਸਾਨ ਕਿਵੇਂ ਬਰਬਾਦ ਹੋ ਜਾਂਦਾ ਔਰ ਉਹਦੇ ਨੇਕ ਅਮਲ ਕੀਤੇ ਵੀ ਕਿਵੇਂ ਦਾਓ 'ਤੇ ਲੱਗ ਜਾਂਦੇ ਨੇ। ਆਈਏ ਚੰਦ ਹਦੀਸਾਂ ਔਰ ਵਾਕਿਆਤ ਸੁਣਾ ਕੇ ਇਨਸ਼ਾਅੱਲਾ ਮੈਂ ਆਪਣੀ ਬਾਤ ਨੂੰ ਖਤਮ ਕਰ ਦਿਆਂਗਾ। ਵੈਸੇ ਕੁਰਾਨ ਪੜ੍ਹੀਏ ਤਾਂ ਪਤਾ ਕੀ ਲੱਗਦਾ, ਜ਼ਰਾ ਬਹਾਰ ਪੈਦਾ ਕਰੋ। ਹਾਂ, ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਜਿਹੜਾ ਕੁਰਾਨ ਆਇਆ, ਪਤਾ ਲੱਗਦਾ ਸਿਲਾ ਰਹਿਮੀ ਕਰਨਾ ਇਹ ਨਬੀਆਂ ਦੀ ਖੂਬੀ, ਇਹ ਅੰਬੀਆ ਔਰ ਰਸੂਲ ਦੀ ਖੂਬੀ ਹੈ। ਹਜ਼ਰਤ ਯੂਸਫ ਅਲੈਹਿ ਸਲਾਤੁ ਵਸਲਾਮ ਨੂੰ ਜਿਨ੍ਹਾਂ ਭਰਾਵਾਂ ਨੇ ਖੂਹ 'ਚ ਸੁੱਟਿਆ ਸੀ, ਜਦੋਂ ਸੈਯਦਨਾ ਯੂਸਫ ਦੇ ਕੋਲ ਆਏ, ਇਮਾਨਦਾਰ ਨਾਲ ਦੱਸੋ ਇਹ ਕੋਈ ਕਾਬਲੇ ਮਾਫ਼ੀ ਜੁਰਮ ਹੈ? ਇਤਨਾ ਖਤਰਨਾਕ ਜੁਰਮ। ਲੇਕਿਨ ਜਦੋਂ ਸੈਯਦਨਾ ਯੂਸਫ ਦੇ ਕੋਲ ਆਏ ਤਾਂ ਅੱਲਾਹ ਪਾਕ ਦੇ ਕੁਰਾਨ ਨੇ ਕੀ ਫਰਮਾਇਆ? ਹਜ਼ਰਤ ਯੂਸਫ ਨੇ ਜੋ ਫਰਮਾਇਆ ਨਾ, ਬਸ ਇਸ ਆਇਤ ਨੂੰ ਆਪਣੀ ਜ਼ਿੰਦਗੀ ਦਾ ਸ਼ਿਆਰ ਬਣਾ ਲੈ, ਆਪਣੀ ਜ਼ਿੰਦਗੀ ਦਾ ਮਾਟੋ ਬਣਾ ਲੈ ਹਰ ਮਾਮਲੇ ਦੇ ਅੰਦਰ। ਜਦੋਂ ਹਜ਼ਰਤ ਯੂਸਫ ਨੂੰ ਖੂਹ ਦੇ ਅੰਦਰ ਸੁੱਟਣ ਵਾਲੇ ਭਾਈ ਨਿਗਾਹ ਦੇ ਸਾਹਮਣੇ ਆਏ ਤਾਂ ਹਜ਼ਰਤ ਯੂਸਫ ਨੇ ਕੀ ਫਰਮਾਇਆ? ਫਰਮਾਇਆ ਲਾ ਤਸਰੀਬ ਅਲੈਕੁਮ ਅਲਯੌਮ ਯਗਫਿਰੁਲਲਾਹੁ ਲਕੁਮ ਵਹੁਵਾ ਅਰਹਮੁਰ ਰਾਹਿਮੀ। ਇਹ ਲੋਕੋ, ਜੋ ਇਸਲਾਮ ਮੁਆਸ਼ਰਾ ਦੇ ਅੰਦਰ ਮੈਂ ਪੈਗਾਮ ਦੇਣਾ ਚਾਹੁੰਦਾ, ਜੋ ਮੈਂ ਦਰਦ ਔਰ ਫਿਕਰ ਬਿਆਨ ਕਰਨੀ ਚਾਹੁੰਦਾ, ਅੱਲਾਹ ਦੀ ਇੱਜ਼ਤ ਦੀ ਕਸਮ, ਮੈਂ ਜਵਾਰੀਆਂ ਨਾਲ ਗੱਲ ਨਹੀਂ ਕਰ ਰਿਹਾ, ਮੈਂ ਸ਼ਰਾਬੀਆਂ ਨਾਲ ਗੱਲ ਨਹੀਂ ਕਰ ਰਿਹਾ, ਮੈਂ ਜ਼ਾਨੀਆਂ ਨਾਲ ਗੱਲ ਨਹੀਂ ਕਰ ਰਿਹਾ, ਮੈਂ ਦੁਨੀਆਦਾਰਾਂ ਅਯਾਸ਼ਾਂ ਨਾਲ ਗੱਲ ਨਹੀਂ ਕਰ ਰਿਹਾ, ਮਾਫ਼ ਕਰਿਆ ਜੇ ਮੈਂ ਮਜ਼ਹਬੀ ਹਲਕੇ ਦੇ ਨਾਲ ਗੱਲ ਕਰ ਰਿਹਾ। ਹਰ ਦੂਸਰਾ ਘਰ ਜਿਹੜਾ ਕਬਾੜਖਾਨਾ ਬਣ ਗਿਆ, ਹਰ ਦੂਸਰੇ ਘਰ ਦੇ ਅੰਦਰ ਰੋਜ਼ਾਨਾ ਬੀਵੀ ਨੂੰ ਕੱਦ ਦੇ ਤਾਨੇ ਦਿੰਦਾ, ਰੰਗ ਦੇ ਤਾਨੇ ਦਿੰਦਾ, ਜਹੇਬ ਦੇ ਤਾਨੇ ਦਿੰਦਾ, ਦਿਨ ਦੇ ਅੰਦਰ ਕਈ ਦਫ਼ਾ ਆਪਣੀ ਬੁੜੀ ਮਾਂ ਨੂੰ ਰੁਲਾਉਂਦਾ, ਆਪਣੇ ਬਾਪ ਨੂੰ ਰੁਲਾਉਂਦਾ। ਅੱਲਾ ਮੁਆਫ਼ ਫਰਮਾਏ, ਚਾਚਿਆਂ ਤਾਇਆਂ ਬਾਬਿਆਂ ਰਿਸ਼ਤੇਦਾਰਾਂ ਦੇ ਬਾਰੇ ਛੋਟੀ ਛੋਟੀ ਗੱਲ ਤੋਂ ਗੰਦੀ ਗੰਦੀ ਜ਼ੁਬਾਨ ਇਸਤੇਮਾਲ ਕਰਦਾ, ਬਹਾਨੇ ਲੱਭਦਾ ਕਿ ਮੂਡ ਬਣ ਜਾਏ, ਬਹਾਨੇ ਲੱਭਦਾ ਕਿ ਰਿਸ਼ਤੇਦਾਰੀਆਂ ਦੇ ਅੰਦਰ ਦੜਾੜਾਂ ਪੈ ਜਾਣ, ਬਹਾਨੇ ਲੱਭਦਾ ਕਿ ਦਿਲਾਂ ਦੇ ਅੰਦਰ ਨਫ਼ਰਤਾਂ ਦੀਆਂ ਦੀਵਾਰਾਂ ਖੜੀਆਂ ਹੋ ਜਾਣ। ਆਈਏ ਲੋਕੋ, ਅੱਲਾ ਪਾਕ ਨੇ ਕੁਰਾਨੇ ਪਾਕ ਅੰਦਰ ਕੀ ਫਰਮਾਇਆ? ਗੱਲ ਗੱਲ ਦੇ ਮੂਡ ਬਣਾਉਣ ਵਾਲਾ ਅਕਲਮੰਦ ਨਹੀਂ ਜੇ, ਸਮਝਦਾਰ ਨਹੀਂ ਜੇ, ਦਨਾ ਨਹੀਂ ਜੇ, ਬਲਕਿ ਅੱਲਾ ਪਾਕ ਨੇ ਸੂਰਹ ਰਾਤ ਅੰਦਰ ਫਰਮਾਇਆ, ਫਰਮਾਇਆ ਵੱਲਦੀਨਾ ਯਸਲੂਨਾ ਮਾ ਅਮਰ ਅੱਲਾਹੁ ਬਿਹੀ ਅਯੂਸਲ ਵਯਖਸ਼ੂਨਾ ਰੱਬਹੁਮ ਵਯਖਾਫੂਨਾ ਸੂਅਲ ਹਿਸਾਬ।
ਅਕਲਮੰਦ ਬੰਦਾ ਹੋਏ ਜਿਹੜਾ ਦਿਲਾਂ ਨੂੰ ਛੋੜਨ ਦੀ ਮਾਤ ਕਰਦਾ, ਜਿਹੜੀ ਰਿਸ਼ਤੇਦਾਰੀ ਨੂੰ ਖਰੀਬ ਕਰਦਾ। ਹਜ਼ਰਾਤ ਨਾ ਤਵੱਜੋ ਫਰਮਾਣਾ, ਸਭ ਨਾਲੋਂ ਪਹਿਲੀ ਗੱਲ ਮੈਂ ਸਹੀ ਹੋਰ ਬੁਖਾਰੀ ਦੇ ਅੰਦਰ ਫੜਿਆ, ਜਿਹੜਾ ਬੰਦਾ ਜੋੜਨ ਦੀ ਮਾਤ ਕਰਦਾ, ਜਿਹੜਾ ਬੰਦਾ ਦਿਲ ਸਾਫ਼ ਕਰਦਾ, ਜਿਹੜਾ ਬੰਦਾ ਸਿਲਾ ਰਹਿਮੀ ਕਰਦਾ, ਉਹਦਾ ਈਮਾਨ ਮਿਆਰੀ ਈਮਾਨ ਹੈ, ਉਹਦਾ ਈਮਾਨ ਅੱਲਾਹ ਪਾਕ ਨੂੰ ਪਸੰਦ ਆ ਗਿਆ ਹੈ। ਫਰਮਾਇਆ ਮਨ ਕਾਨ ਯੂਮਿਨੁ ਬਿੱਲਾਹਿ ਵਲਿਯੌਮਿਲ ਆਖਿਰ ਵਲਿਯਸਿਲ ਰਹਿਮਾ। ਰਸੂਲੁੱਲਾ ਸੱਲਮ ਫਰਮਾਉਂਦੇ ਨੇ, ਜਿਸ ਬੰਦੇ ਦਾ ਈਮਾਨ ਹੈ ਕਿ ਅੱਲਾਹ ਅਰਸ਼ 'ਤੇ ਮੌਜੂਦ ਹੈ, ਜਿਸ ਬੰਦੇ ਨੂੰ ਪਤਾ ਹਾਜੀ ਉਹ ਨਮਾਜ਼ੀ ਉਹ ਅੱਲਾਹ ਦਾ ਵਾਸਤਾ ਹੈ, ਸਦੀਸ ਤੇ ਗੌਰ ਫਰਮਾਉਣਾ। ਫਰਮਾਇਆ ਜਿਸ ਬੰਦੇ ਦਾ ਇਹ ਯਕੀਨ ਹੈ ਕਿ ਇੱਕ ਦਿਨ ਮਰ ਕੇ ਅੱਲਾਹ ਪਾਕ ਦੀ ਬਾਰਗਾਹ ਅੰਦਰ ਜਾਣਾ ਹੈ, ਫਰਮਾਇਆ ਫਲੀਆ ਸਿਲ ਰਾਹਿਮਾ, ਉਹਦੇ ਤੇ ਲਾਜ਼ਮ ਹੈ ਕਿ ਸਿਲਾ ਰਹਿਮੀ ਕਰੇ। ਇਹ ਮਿਆਰੀ ਇਲਾਮ ਦੀ ਈਮਾਨ ਦੀ ਅਲਾਮਤ ਹੈ। ਨਬੀ ਅਲੈਹਿਸਸਲਾਮ ਨੇ ਫਰਮਾਇਆ ਅਫਜ਼ਲੁਲ ਮਨਾਜ਼ਿਲ ਇੰਦੱਲਾਹ, ਅੱਲਾਹ ਦੇ ਹਾਂ ਉੱਚਾ ਸ਼ਾਨ ਉਹਦਾ ਨਹੀਂ ਜਿਹੜਾ ਡਿਗਰੀ ਕਰ ਲਿਆ, ਜਿਹੜਾ ਐਮ ਫਿਲ ਕਰ ਲਿਆ, ਜਿਹੜਾ ਐਮ ਏ ਕਰ ਲਿਆ, ਜਿਹੜਾ ਬੀ ਏ ਕਰ ਲਿਆ, ਜਿਹੜਾ ਜਾਮਿਆ ਮੁਹੰਮਦੀਆ, ਜਾਮਿਆ ਇਸਲਾਮੀਆ, ਜਾਮਿਆ ਸਲਫੀਆ, ਜਾਮਿਆ ਤੁਲ ਉਲੂਮ ਦੀ ਡਿਗਰੀ ਲੈ ਲੈ। ਫਰਮਾਇਆ ਅੱਲਾਹ ਦੇ ਹਾਂ ਅਫਜ਼ਲ ਉਹਦਾ ਨਹੀਂ ਜੇ ਮੁਕਾਮ, ਅੱਲਾਹ ਦੇ ਹਾਂ ਅਫਜ਼ਲ ਇਨਸਾਨ ਹੋਏ ਜਿਹਨੂੰ ਅੱਲਾਹ ਨੇ ਇਲਮ ਹੀ ਅਤਾ ਫਰਮਾਇਆ। ਕਮਜ਼ੋਰ ਭੈਣਾਂ ਦੇ ਮਾਮਲੇ ਅੰਦਰ ਅੱਲਾਹ ਪਾਕ ਦੇ ਕੋਲੋਂ ਡਰਦਾ ਹੈ, ਕਮਜ਼ੋਰ ਭਰਾਵਾਂ ਦੇ ਮਾਮਲੇ ਅੰਦਰ ਅੱਲਾਹ ਕੋਲੋਂ ਡਰਦਾ ਹੈ। ਗੁਜਰਾਂਵਾਲਾ ਦੇ ਵਾਸੀਓ, ਚੰਦ ਮਹੀਨੇ ਕਬਲ ਨਾ ਮੈਂ ਹਾਫਜ਼ਾਬਾਦ ਇੱਕ ਬੂੜੀ ਬਿਮਾਰ ਔਰਤ ਦੀ ਤਿਮਾਰਦਾਰੀ ਲਈ ਗਿਆ। ਹੁਣ ਔਰਤ ਅੱਲਾਹ ਪਾਕ ਉਹ ਜਾ ਚੁੱਕੀ ਹੈ, ਫੌਤ ਹੋ ਗਈ ਹੈ। ਮੈਂ ਤਿਮਾਰਦਾਰੀ ਕਰਕੇ ਉੱਠਣ ਲੱਗਿਆ ਅਤੇ ਜ਼ਾਰੋ ਕੇ ਤਾਰ ਹੋ ਪਈ, ਬੇਬਸ ਹੋ ਗਈ। ਮੈਂ ਕਿਹਾ ਖਾਲਾ ਜੀ ਕੀ ਰੋਣ ਦੀ ਵਜ੍ਹਾ? ਆਖਿਰ ਇਨਸਾਨ ਬਿਮਾਰ ਹੋ ਜਾਂਦਾ, ਕਮੀ ਬੇਸ਼ੀ ਹੋ ਜਾਂਦੀ ਹੈ। ਅਤੇ ਮੈਨੂੰ ਕਹਿਣ ਲੱਗੀ, ਕਾਰੀ ਸਾਹਿਬ ਮੈਨੂੰ ਇਸ ਗੱਲ ਦਾ ਦੁੱਖ ਨਹੀਂ ਕਿ ਮੈਂ ਬਿਮਾਰ ਹਾਂ, ਦੁੱਖ ਮੈਨੂੰ ਇਸ ਗੱਲ ਦਾ ਹੈ, ਇੱਕ ਮਹੀਨਾ ਹੋ ਗਿਆ ਆਪਣੇ ਬਿਸਤਰ 'ਤੇ ਤੜਪ ਰਹੀ ਹਾਂ, ਮੇਰਾ ਸਕਾ ਭਰਾ ਮੇਰੀ ਤਿਮਾਰਦਾਰੀ ਤੱਕ ਲਈ ਨਹੀਂ ਆਇਆ। ਮਾਫ਼ ਕਰਿਆ ਜੇ ਸਗਾ ਭਰਾ ਜਿਹੜਾ ਪੰਜ ਟਾਈਮ ਦਾ ਨਮਾਜ਼ੀ ਵੀ ਹੈ, ਸ਼ਲਵਾਰ ਟਖਣਿਆਂ ਤੋਂ ਉੱਪਰ ਵੀ ਹੈ, ਮੈਨੂੰ ਮਾਫ਼ ਕਰਿਆ ਜੇ ਦਾੜੀ ਸੁਨਤ ਦੇ ਮੁਤਾਬਕ ਵੀ ਹੈ, ਜ਼ਾਹਰੀ ਤੌਰ 'ਤੇ ਦੀਨ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਨਜ਼ਰ ਆ ਰਹੀਆਂ ਨੇ, ਲੇਕਿਨ ਦੇਖ ਲਓ ਖਾਨਦਾਨਾਂ ਦੇ ਹਾਲਾਤ ਕੀ ਜੇ, ਬਰਾਦਰੀ ਦੇ ਹਾਲਾਤ ਕੀ ਜੇ, ਘਰਾਂ ਦੇ ਹਾਲਾਤ ਕੀ ਜੇ। ਉਹ ਅੱਲਾਹ ਦੇ ਬੰਦੋ, ਅਗਰ ਕੋਈ ਮਸਲਾ ਬਣ ਵੀ ਜਾਏ ਤਾਂ ਖੁਦਾ ਦਾ ਵਾਸਤਾ ਦੇ ਕੇ ਕਈ ਨਾ ਪੈਣਾ ਭਾਈਆਂ ਦੇ ਮਾਮਲੇ ਦੇ ਅੰਦਰ ਆਪਣੇ ਦਿਲਾਂ ਨੂੰ ਫਾਹ ਕਰਿਆ ਕਰੋ, ਸਾਫ਼ ਕਰਿਆ ਕਰੋ। ਫਰਮਾਇਆ ਅੱਲਾਹ ਦੇ ਹਾਂ ਮੁਕਾਮ ਉਹਦਾ ਜਿਹਨੂੰ ਅੱਲਾਹ ਨੇ ਇਲਮ ਵੀ ਦਿੱਤਾ ਹੈ ਅਤੇ ਮਾਲ ਵੀ ਦਿੱਤਾ ਹੈ ਅਤੇ ਸਿਲਾ ਰਹਿਮੀ ਕਰਦਾ ਹੈ। ਦੂਸਰੀ ਗੱਲ ਮੇਰੇ ਪੈਗੰਬਰ ਨੇ ਫਰਮਾਇਆ, ਸਿਲਾ ਤੋਂ ਰਹੀਮੇ ਮੁਹੱਬਤ ਉਹਨੂੰ ਫਿਲ ਅਹਲ, ਜਿਹੜਾ ਬੰਦਾ ਖਾਨਦਾਨ ਦੇ ਅੰਦਰ ਸਿਲਾ ਰਹਿਮੀ ਕਰਦਾ ਹੈ, ਅੱਲਾਹ ਤਬਾਰਕ ਵਤਾਲਾ ਖਾਨਦਾਨ ਦੇ ਅੰਦਰ ਬਹਾਰਾਂ ਪੈਦਾ ਕਰ ਦਿੰਦਾ ਹੈ। ਇਸਲਾਏ ਮੁਆਸ਼ਰਾ ਸੁਣਨੇ ਵਾਲੋ, ਅਕਸਰ ਲੋਕ ਟੈਲੀਫੋਨ ਕਰਕੇ ਪੁੱਛਦੇ ਨੇ, ਸ਼ੇਖ ਸਾਹਿਬ ਕੋਈ ਐਸਾ ਵਜ਼ੀਫਾ ਦੱਸੋ ਜਿਹਦੇ ਨਾਲ ਦੁਕਾਨ ਚੱਲ ਜਾਏ, ਕਾਰੋਬਾਰ ਚੱਲ ਜਾਏ। ਕਈ ਤਾਂ ਵਜ਼ੀਫੇ ਪੁੱਛਦੇ ਨੇ, ਕਈ ਛੱਲੇ ਕੜੇ ਦੇ ਧਾਗੇ ਪਾਉਂਦੇ ਨੇ, ਕੋਈ ਆਪਣੇ ਰਿਜ਼ਕ ਵਾਸਤੇ ਕਿਸੇ ਬਾਬੇ ਕੋ, ਕੋਈ ਕਿਸੇ ਬਾਬੇ ਕੋ, ਕੋਈ ਕਿਸੇ ਮਲੰਗ ਕੋ, ਕੋਈ ਕਿਸੇ ਦਰਬਾਰ 'ਤੇ ਕੋ, ਕਿਸੇ ਮਜਜ਼ੂਬ ਕੋ। ਸੁਣੋ ਲੋਗੋ, ਨਬੀ ਅਲੈਹਿ ਸਲਾਤੁ ਸਲਾਮ ਨੇ ਫਰਮਾਇਆ, ਅਗਰ ਕੋਈ ਬੰਦਾ ਚਾਹੁੰਦਾ ਅੱਲਾਹ ਉਹਦੀ ਥੋੜ੍ਹੀ ਤਨਖਾਹ ਅੰਦਰ ਜ਼ਿਆਦਾ ਬਰਕਤ ਕਰ ਦੇਵੇ, ਅੱਲਾਹ ਉਹਦੇ ਥੋੜ੍ਹੇ ਕਾਰੋਬਾਰ ਅੰਦਰ ਜ਼ਿਆਦਾ ਨੂਰ ਪੈਦਾ ਕਰ ਦੇਵੇ, ਉਹਦੇ ਥੋੜ੍ਹੇ ਕਾਰੋਬਾਰ ਅੰਦਰ ਅੱਲਾਹ ਜ਼ਿਆਦਾ ਰਹਿਮਤਾਂ ਕਰ ਦੇਵੇ। ਫਰਮਾਇਆ ਫਲੀਆ ਸਿਲ ਰਾਹੀਮਾ, ਉਹਨੂੰ ਚਾਹੀਦਾ ਕਿ ਆਪਣੇ ਬੁੱਢੇ ਬਾਪ ਦਾ ਖਿਆਲ ਕਰੇ, ਮਾਂ ਦਾ ਖਿਆਲ ਕਰੇ, ਭੈਣਾਂ ਦਾ ਖਿਆਲ ਕਰੇ, ਕਮਜ਼ੋਰ ਭਰਾਵਾਂ ਦਾ ਖਿਆਲ ਕਰੇ। ਓਏ ਬਦਬਖਤਾ, ਜਿਹੜਾ ਤੇਰਾ ਭਰਾ ਪੜਿਆ ਨਹੀਂ, ਤੇਰਾ ਭਰਾ ਕਮਜ਼ੋਰ ਹੈ, ਹਰ ਵੇਲੇ ਹੁੱਲੜਬਾਜ਼ੀ ਕਰਦਾ ਰਹਿੰਦਾ, ਹਰ ਵੇਲੇ ਜ਼ਲੀਲ ਹੀ ਕਰਦਾ ਰਹਿੰਦਾ, ਹਰ ਖੁਸ਼ੀ ਦੇ ਮੌਕੇ 'ਤੇ ਉਹਨੂੰ ਨੀਵੇਂ ਹੀ ਕਰਦਾ ਰਹਿੰਦਾ। ਅੱਲਾਹ ਦੇ ਕੋਲੋਂ ਡਰ ਜਾ, ਅਖਰ ਉਹਦੇ ਵੀ ਜਜ਼ਬਾਤ ਨੇ। ਤੈਨੂੰ ਅੱਲਾਹ ਨੇ ਇਲਮ ਇਸ ਲਈ ਤਾਂ ਨਹੀਂ ਨਾ ਦਿੱਤਾ ਤੂੰ ਹੁੱਲੜਬਾਜ਼ੀਆਂ ਕਰੇ, ਤੈਨੂੰ ਅੱਲਾਹ ਨੇ ਇਲਮ ਇਸ ਵਾਸਤੇ ਤਾਂ ਨਹੀਂ ਨਾ ਦਿੱਤਾ ਕਮਜ਼ੋਰ ਪਾਈਆਂ ਅਤੇ ਕਮਜ਼ੋਰ ਭੈਣਾਂ ਨੂੰ ਹਰ ਖੁਸ਼ੀ ਦੇ ਮੌਕੇ 'ਤੇ ਨੀਵਿਆਂ ਕਰੇ। ਫਰਮਾਇਆ ਜਿਹੜਾ ਬੰਦਾ ਇਹ ਚਾਹੁੰਦਾ ਅੱਲਾਹ ਉਹਦੇ ਕਾਰੋਬਾਰ ਅੰਦਰ, ਉਹਦੇ ਮਾਮਲਾਤ ਅੰਦਰ, ਉਹਦੀ ਮੁਲਾਜ਼ਮਤ ਅੰਦਰ, ਉਹਦੀ ਜਾਬ ਅੰਦਰ, ਉਹਦੇ ਪੈਸੇ ਰੁਪਏ ਦੁਕਾਨਦਾਰੀ ਅੰਦਰ ਬਰਕਤ ਪਾਏ। ਫਰਮਾਇਆ ਸਿਲਾ ਰਹਿਮੀ ਕਰੇ, ਸਿਲਾ ਰਹਿਮੀ ਕਰੇ। ਅਰਬ ਦੇ ਇੱਕ ਬਹੁਤ ਬੜੇ ਹਜ਼ਰਤ ਅਬਦੁਲਰਹਿਮਾਨ ਅਲ ਅਰੀਫੀ ਹਫਿਜ਼ਹੁੱਲਾ ਰਿਆਬ ਦੇ ਅੰਦਰ ਖਤੀਬ ਨੇ ਔਰ ਮਾਸ਼ਾਅੱਲਾ ਬਹੁਤ ਬੜੇ ਆਲਮ ਦੀਨ ਨੇ। ਉਹਨਾਂ ਨੇ ਇੱਕ ਵਾਕਿਆ ਬਿਆਨ ਫਰਮਾਇਆ ਆਪਣੀ ਕਿਤਾਬ ਦੇ ਅੰਦਰ। ਆਂਦੇ ਨੇ ਮੈਂ ਵੇਖਿਆ ਕਿ ਇੱਕ ਬੱਚੇ ਨੇ ਨਾ ਛੋਟੀ ਉਮਰ ਦੇ ਅੰਦਰ ਉਹਦਾ ਬਾਪ ਫੌਤ ਹੋ ਗਿਆ, ਉਹਨੇ ਮੁਲਾਜ਼ਮਤਾਂ ਕਰਕੇ ਧੱਕੇ ਖਾ ਕੇ ਦਿਨ ਰਾਤ ਕਰਕੇ ਆਪਣੀਆਂ ਬੱਚਾ ਆਪਣੀਆਂ ਭੈਣਾਂ ਦੀ ਸ਼ਾਦੀ ਕੀਤੀ ਹੈ, ਆਪਣੀ ਮਾਂ ਨੂੰ ਖਿਲਾਇਆ ਪਿਲਾਇਆ, ਔਰ ਤਕਰੀਬਨ 20 ਸਾਲ ਪਹਿਲੇ ਉਹ ਇੱਕ ਦੁਕਾਨ ਦੇ ਅੰਦਰ ਮੁਲਾਜ਼ਮ ਸੀ। ਅੱਜ ਅੱਲਾਹ ਪਾਕ ਨੇ ਰਿਆਦ ਸ਼ਹਿਰ ਦੇ ਅੰਦਰ ਭੈਣਾਂ ਅਤੇ ਮਾਂ ਨਾਲ ਸਿਲਾ ਰਹਿਮੀ ਕਰਨ ਦੀ ਵਜ੍ਹਾ ਤੁਹਾਨੂੰ ਦਰਜਨਾਂ ਦੁਕਾਨਾਂ ਦਾ ਮਾਲਕ ਬਣਾ ਦਿੱਤਾ ਹੈ।
ਕਾਹਦੇ ਛੱਲੇ ਪਾਈ ਫਿਰਨਾ, ਕਾਹਦੇ ਕੜੇ ਧਾਗੇ ਪਾਈ ਫਿਰਨਾ, ਭੈਣ ਨੂੰ ਗਾਲਾਂ ਕੱਢਣਾ, ਆਪਣੇ ਘਰ ਦੇ ਅੰਦਰ ਮਾਂ ਬਾਪ ਨੂੰ ਤੂੰ ਤੂੰ ਕਰਕੇ ਬੁਲਾਉਣਾ, ਜਾਂ ਜਿਹੜੇ ਮਰਜ਼ੀ ਬਾਬੇ ਕੋਲ ਜਾ ਕੇ ਜਿਹੜਾ ਮਰਜ਼ੀ ਤਵੀਜ਼ ਲੈ ਆ। ਅੱਲਾ ਦੀ ਇੱਜ਼ਤ ਦੀ ਕਸਮ, ਤੇਰੀ ਜ਼ਿਲਤ ਦੇ ਦਿਨ ਗਿਣੇ ਗਏ ਨੇ ਜਦ ਤੱਕ ਤੇਰੀ ਮੁਹੱਬਤ ਦੀ ਵਜ੍ਹਾ ਤੋਂ ਇਹਨਾਂ ਮਾਸੂਮ ਚਿਹਰਿਆਂ 'ਤੇ ਮੁਸਕਰਾਹਟ ਨਾ ਆਏ, ਇਹਨਾਂ ਮਾਸੂਮ ਚਿਹਰਿਆਂ 'ਤੇ ਮੁਹੱਬਤ ਨਾ ਆਏ, ਉਹਨਾਂ ਦੇ ਸਾਹਮਣੇ ਗੰਦੀ ਜ਼ਬਾਨ ਇਸਤੇਮਾਲ ਕਰਨਾ ਔਰ ਉਹਨਾਂ ਨੂੰ ਗੰਦੇ ਤਾਨੇ ਦੇਣੇ, ਜਿਹੜੇ ਤੇਰੀ ਜ਼ੁਬਾਨ ਦੇ ਇੱਕ ਮਿੱਠੇ ਬੋਲ ਦੇ ਮੁੰਤਸਿਰ ਨੇ, ਜਿਹੜੇ ਤੇਰੇ ਇੱਕ ਮਿੱਠੇ ਬੋਲ ਦੀ ਵਜ੍ਹਾ ਤੋਂ ਜਿਨ੍ਹਾਂ ਦੇ ਦਿਲ ਦੇ ਗਮ ਖਤਮ ਹੋ ਜਾਣ, ਜਿਨ੍ਹਾਂ ਦੇ ਚਿਹਰੇ 'ਤੇ ਮੁਸਕਰਾਹਟਾਂ ਆ ਜਾਣ। ਆਈਏ ਲੋਗੋ, ਸਿਲਾ ਰਮੀ ਔਰ ਪਿਆਰ ਮੁਹੱਬਤ ਮਿਆਰੀ ਇਮਾਨ ਦੀ ਇਲਾਮਤ ਹੈ, ਖਾਨਦਾਨ ਦੇ ਅੰਦਰ ਅੱਲਾਹ ਦਾ ਫਜ਼ਲ ਹੈ, ਕਾਰੋਬਾਰ ਦੀ ਸਾਰੀ ਬਰਕਤ ਇਹਦੇ ਅੰਦਰ ਹੈ। ਇਹ ਨਹੀਂ ਕਿ ਦੁਕਾਨ ਬਾਜ਼ਾਰ ਅੰਦਰ ਮਿਲ ਜਾਏ ਤਾਂ ਬਰਕਤ ਮਿਲੇਗੀ, ਇਹ ਨਹੀਂ ਕਿ ਮੁਲਾਜ਼ਮ 10 ਤੋਂ 12 ਹੋ ਜਾਣ ਤਾਂ ਬਰਕਤ ਮਿਲੇਗੀ। ਬਰਕਤ ਮਿਲਦੀ ਹੈ ਜੇ ਦਿਲ ਦੇ ਅੰਦਰ ਨਰਮੀ ਆ ਜਾਏ, ਬਰਕਤ ਮਿਲਦੀ ਹੈ ਜੇ ਵੱਡੇ ਛੋਟੇ ਦਾ ਹਯਾ ਆ ਜਾਏ, ਬਰਕਤ ਮਿਲਦੀ ਹੈ ਜੇ ਇਨਸਾਨ ਦੇ ਦਿਲ ਦੇ ਅੰਦਰ ਆਪਣਿਆਂ ਨੂੰ ਮਾਫ਼ ਕਰਨ ਦਾ ਜਜ਼ਬਾ ਪੈਦਾ ਹੋ ਜਾਏ। ਔਰ ਆਈਏ ਨਬੀਏ ਕੁਲ ਕਾਇਨਾਤ ਇਮਾਮੁਲ ਅੰਬੀਆ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਕੁਰਾਨ ਆਇਆ, ਵੱਲਦੀਨਾ ਯਸਲੂਨਾ ਮਾ ਅਮਰ ਅੱਲਾਹੁ ਬਿਹੀ ਅਯੂਸਲ ਵਯਖਸ਼ੂਨਾ ਰੱਬਹੁਮ ਵਯਖਾਫੂਨਾ ਸੂਅਲ ਹਿਸਾਬ। ਨਬੀ ਅਲੈਹਿਸਲਾਤੁ ਵਸਲਾਮ ਫਰਮਾਉਂਦੇ ਨੇ, ਤਵੱਜੋ ਫਰਮਾਇਆ, ਜਿਵੇਂ ਹਵਾਲੇ ਦਾ ਜ਼ਿੰਮੇਦਾਰ ਇੱਕ ਬੰਦਾ ਮਸਜਿਦ 'ਤੇ ਖਰਚ ਕਰਦਾ, ਇੱਕ ਬੰਦਾ ਜਿਹਾਦ 'ਤੇ ਖਰਚ ਕਰਦਾ, ਇੱਕ ਬੰਦਾ ਮਸਕੀਨ 'ਤੇ ਖਰਚ ਕਰਦਾ, ਇੱਕ ਬੰਦਾ ਗਰੀਬ 'ਤੇ ਖਰਚ ਕਰਦਾ। ਨਬੀ ਪਾਕ ਫਰਮਾਉਂਦੇ ਨੇ, ਇੱਕ ਬੰਦਾ ਕਿਸੇ ਰੇਮ ਦੇ ਰਿਸ਼ਤੇਦਾਰ 'ਤੇ ਖਰਚ ਕਰ ਦਿੰਦਾ, ਮਸਲਨ ਸਕੀ ਭੈਣ ਕਮਜ਼ੋਰ ਹੈ ਖਰਚ ਕਰ ਦਿੱਤਾ, ਭਾਂਜੇ ਕਮਜ਼ੋਰ ਨੇ ਖਰਚ ਕਰ ਦਿੱਤਾ, ਭਤੀਜੇ ਕਮਜ਼ੋਰ ਨੇ ਖਰਚ ਕਰ ਦਿੱਤਾ। ਨਬੀ ਅਲੈਹਿਸਲਾਤੁ ਵਸਲਾਮ ਨੇ ਫਰਮਾਇਆ, ਸੁਣ ਲਓ ਤਵੱਜੋ ਨਾਲ ਮਸਲਾ, ਇਹ ਵੀ ਮਸਲੇ ਸਮਝਿਆ ਕਰੋ ਅਤੇ ਇਹਨਾਂ 'ਤੇ ਅਮਲ ਕਰਿਆ ਕਰੋ। ਮਸੀਤ ਅੰਦਰ ਖਰਚ ਕਰਨ ਦਾ ਵੀ ਅਜਰ ਹੈ, ਜਿਹਾਦ 'ਤੇ ਖਰਚ ਕਰਨ ਦਾ ਵੀ ਅਜਰ ਹੈ, ਮਦਰਸੇ 'ਤੇ ਖਰਚ ਕਰਨ ਦਾ ਵੀ ਅਜਰ ਹੈ, ਮਸਕੀਨ 'ਤੇ ਖਰਚ ਕਰਨ ਦਾ ਵੀ ਅਜਰ ਹੈ। ਪਰ ਫਰਮਾਇਆ, ਜਿਹੜਾ ਬੰਦਾ ਸਭ ਤੋਂ ਪਹਿਲੇ ਆਪਣੇ ਖਾਨਦਾਨ 'ਚ ਝਾਤੀ ਮਾਰਦਾ, ਆਪਣੀ ਬਰਾਦਰੀ 'ਚ ਝਾਤੀ ਮਾਰਦਾ, ਆਪਣੇ ਮਹੱਲੇ 'ਚ ਝਾਤੀ ਮਾਰਦਾ, ਆਪਣੇ ਰਿਸ਼ਤੇਦਾਰਾਂ 'ਚ ਝਾਤੀ ਮਾਰ ਕੇ ਵੇਂਦਾ, ਫੁਲਾਂ ਫੁਲਾਂ ਗਰੀਬ ਹੈ, ਫਰਮਾਇਆ ਜਿਹੜਾ ਗਰੀਬ ਰਿਸ਼ਤੇਦਾਰ 'ਤੇ ਖਰਚ ਕਰੇਗਾ, ਅੱਲਾ ਪਾਕ ਉਹਨੂੰ ਦੋਹਰਾ ਅਜਰ ਅਤਾ ਕਰਦਾ। ਇੱਕ ਅੱਲਾ ਉਹਨੂੰ ਸਦਕੇ ਦਾ ਅਜਰ ਅਤਾ ਕਰਦਾ ਅਤੇ ਦੂਜਾ ਅੱਲਾ ਉਹਨੂੰ ਸਿਲਾ ਰਹਿਮੀ ਦਾ ਅਜਰ ਅਤਾ ਫਰਮਾ ਦਿੰਦੇ ਨੇ। ਵਾਕਿਆ ਬੜਾ ਮਰੂਫ ਹੈ, ਹਜ਼ਰਤ ਅਬੂ ਤਲਹਾ ਨੇ ਨਾ ਜਦੋਂ ਮਸਜਿਦ ਨਬੀ ਦੇ ਸਾਹਮਣੇ ਬਾਗ ਨੂੰ ਅੱਲਾ ਦੇ ਰਸਤੇ ਹੀ ਦਿੱਤਾ ਨਾ, ਹਦੀਸ ਪਾਕ ਅੰਦਰ ਮੈਂ ਪੜ੍ਹਿਆ, ਹਜ਼ਰਤ ਅਬੂ ਤਲਹਾ ਫਰਮਾਉਣ ਲੱਗੇ, ਅੱਲਾ ਦੇ ਰਸੂਲ, ਅੱਲਾ ਪਾਕ ਤੁਹਾਡੀ ਜਿੱਥੇ ਰਹਿਨਮਾਈ ਕਰਦੇ ਨੇ ਉੱਥੇ ਇਸ ਬਾਗ ਨੂੰ ਖਰਚ ਕਰਦੇ ਹੋ, ਅਸੀਂ ਤਾਂ ਸ਼ਰੀਕਾ ਬਰਾਦਰੀ ਨੂੰ ਸਾੜ ਕੇ ਜਲਾ ਕੇ ਖਰਚ ਕਰਨੇ ਆ ਨਾ, ਅੱਲਾ ਮੁਆਫ ਫਰਮਾਏ ਨਾ। ਮੇਰੇ ਪਿਆਰੇ ਭਾਈਓ, ਆਪਣੇ ਕਜ਼ਨਾਂ ਦੇ ਬਾਰੇ ਦਿਲ ਸਾਫ਼ ਕਰੋ, ਚਾਚੀਆਂ ਦੇ ਬੇਟਿਆਂ ਦੇ ਬਾਰੇ ਦਿਲ ਸਾਫ਼ ਕਰੋ, ਆਪਣੀਆਂ ਮਾਮੂਆਂ ਦੇ ਬੇਟਿਆਂ ਦੇ ਬਾਰੇ ਦਿਲ ਸਾਫ਼ ਕਰੋ, ਆਪਣੇ ਖਾਲਾ ਦੇ ਬੇਟਿਆਂ ਦੇ ਬਾਰੇ ਦਿਲ ਸਾਫ਼ ਕਰੋ। ਜਿਹੜਾ ਦਿਲ ਰਿਸ਼ਤੇਦਾਰਾਂ ਦੇ ਬਾਰੇ ਨਪਾਕ ਹੈ, ਰਿਸ਼ਤੇਦਾਰਾਂ ਦੇ ਬਾਰੇ ਪਲੀਤ ਹੈ, ਸਮਝ ਲਓ ਕਿ ਉਸ ਦਿਲ ਦੇ ਅੰਦਰ ਅੱਲਾ ਦੀ ਮੁਹੱਬਤ ਨਹੀਂ ਉਤਰ ਸਕਦੀ, ਉਸ ਦਿਲ ਦੇ ਅੰਦਰ ਅੱਲਾ ਦੀ ਰਹਿਮਤ ਨਹੀਂ ਉਤਰ ਸਕਦੀ। ਆਪ ਅਲੈਹਿ ਸਲਾਤੁ ਸਲਾਮ ਨੇ ਫਰਮਾਇਆ, ਅਬੂ ਤਲਹਾ, ਤੇਰੇ ਚਾਚੇ ਦੇ ਪੁੱਤ ਭਰਾ ਕਮਜ਼ੋਰ ਨੇ, ਤੇਰੇ ਆਇਸ਼ਾ ਵਕਰਬਾ ਕਮਜ਼ੋਰ ਨੇ, ਇਹ ਸਾਰਾ ਬਾਗ ਉਹਨਾਂ ਦੇ ਅੰਦਰ ਖਰਚ ਕਰ ਦੇ। ਹਾਲਾਂ ਮੇਰੇ ਪੈਗੰਬਰ ਨੂੰ ਮਸਜਿਦ ਨਬੀ ਲਈ ਵੀ ਜ਼ਰੂਰਤ ਹੈ, ਜਿਹਾਦ ਲਈ ਵੀ ਜ਼ਰੂਰਤ ਹੈ, ਔਰ ਉਮਤ ਮੁਸਲਮਾਂ ਦੀ ਤਕਬੀਅਤ ਔਰ ਗਲਬੇ ਵਾਸਤੇ ਵੀ ਮਾਲ ਦੀ ਜ਼ਰੂਰਤ ਹੈ, ਲੇਕਿਨ ਪੈਗੰਬਰ ਨੇ ਵੇਖਿਆ ਜੇ ਰਿਸ਼ਤੇਦਾਰ ਕਮਜ਼ੋਰ ਨੇ, ਆਪਨੇ ਫਰਮਾਇਆ ਇਹਨਾਂ 'ਤੇ ਖਰਚ ਕਰ ਦੇ। ਆਮ ਜਗ੍ਹਾ 'ਤੇ ਖਰਚ ਕਰੇਗਾ ਅਜਰ ਇਕਾਰਾ ਮਿਲੇਗਾ, ਗਰੀਬ ਰਿਸ਼ਤੇਦਾਰ 'ਤੇ ਖਰਚ ਕਰੇਗਾ ਅਜਰ ਥੋੜ੍ਹਾ ਮਿਲੇਗਾ। ਔਰ ਯਾਦ ਰੱਖਿਆ ਜੇ ਇਹਦੇ ਅਸੀਂ ਚਾਹੁੰਦੇ ਹਾਂ ਨਾ, ਅੱਲਾ ਮਾਫ਼ ਕਰ ਦੇ, ਮਾਫ਼ੀ ਲਈ ਨਮਾਜ਼ਾਂ ਪੜ੍ਹਨੇ ਆ, ਮਾਫ਼ੀ ਲਈ ਤਸਬੀਹ ਫੇਰਨੇ ਆ, ਮਾਫ਼ੀ ਲਈ ਹੱਜ ਕਰਨੇ ਆ, ਮਾਫ਼ੀ ਲਈ ਉਮਰਾ ਕਰਨੇ ਆ। ਨਬੀ ਪਾਕ ਫਰਮਾਉਂਦੇ ਨੇ, ਅੱਲਾ ਪਾਕ ਨੇ ਫਰਮਾਇਆ, ਜੇ ਮਾਫ਼ੀਆਂ ਚਾਹੁੰਦੇ ਹੋ ਆਪਣੇ ਰਿਸ਼ਤੇਦਾਰਾਂ ਨੂੰ, ਤੁਸੀਂ ਮਾਫ਼ ਕਰ ਦਿਓ, ਮੈਂ ਲਮਹਾ ਭਰ ਦੇ ਅੰਦਰ ਤੁਹਾਡੀ ਜ਼ਿੰਦਗੀ ਭਰ ਦੇ ਸਾਰੇ ਗੁਨਾਹ ਵੀ ਮਾਫ਼ ਕਰ ਦਿਆਂਗਾ। ਰਿਸ਼ਤੇ ਅੰਦਰ ਰਿਸ਼ਤੇਦਾਰੀ 'ਚ ਫਤੂਰ ਨਾ ਪਾਇਆ ਕਰ, ਬਿਲਖਸੂਸ ਗਮੀ ਦੇ ਮੌਕੇ 'ਤੇ ਗਮੀ 'ਚ ਸ਼ਰੀਕ ਹੋਇਆ ਕਰ, ਖੁਸ਼ੀ ਦੇ ਮੌਕੇ 'ਤੇ ਖੁਸ਼ੀ 'ਚ ਸ਼ਰੀਕ ਹੋਇਆ ਕਰ, ਖੁਸ਼ੀ ਦੇ ਮੌਕੇ 'ਤੇ ਕਿਸੇ ਦੇ ਰਸਤੇ ਦੇ ਕੰਡੇ ਨਹੀਂ ਖਿਲਾਰੀ ਦੇ, ਕਿਸੇ ਦੀ ਖੁਸ਼ੀ ਨੂੰ ਨਾ ਤਮਾਮ ਨਹੀਂ ਕਰੀਦਾ। ਨਬੀਏ ਕੁਲ ਕਾਇਨਾਤ ਇਮਾਮੁਲ ਅੰਬੀਆ ਅਲੈਹਿ ਸਲਾਤੁ ਸਲਾਮ 'ਤੇ ਕੁਰਾਨ ਆਇਆ। ਕਈ ਲੋਕਾਂ ਨੇ ਰਿਸ਼ਤੇਦਾਰ ਹੁੰਦੇ ਹੀ ਕਈ ਬੜੇ ਸ਼ਰਾਰਤੀ ਨੇ, ਬੜੇ ਸੰਗ ਦਿਲ ਨੇ, ਉਹ ਜੋ ਕਰਦੇ ਨੇ ਉਹਨਾਂ ਦਾ ਮਾਮਲਾ ਅੱਲਾ ਦੀ ਸਪੁਰਦ ਕਰ, ਤੂੰ ਮਾਫ਼ ਕਰਿਆ ਕਰ, ਰਹਿਮ ਕਰਿਆ ਕਰ, ਪਤਾ ਨਾ ਇਹਦੇ ਨਾਲੋਂ ਬੜਾ ਦੁੱਖ ਕੀ ਹੋ ਸਕਦਾ ਹੈ। ਸਹੀ ਦਾਇਸ਼ਾ ਰਜ਼ੀ ਅੱਲਾ ਤਾਲਾ ਨਹਾ
ਤੇ ਜਦੋਂ ਤੋਹਮਤ ਲੱਗੀ ਤਾਂ ਹਜ਼ਰਤ ਮਿਸਤਾ ਬਿਨ ਅਸਾਸਾ ਦੇ ਬਾਰੇ ਮੈਂ ਬੁਖਾਰੀ ਅੰਦਰ ਪੜ੍ਹਿਆ, ਤੋਹਮਤ ਲਾਉਣ ਵਾਲੇ ਜਿਹੜੇ ਮੁਨਾਫਿਕੀਨ ਨੇ ਉਹਨਾਂ ਦੇ ਪ੍ਰਾਪੋਗੰਡੇ ਦੇ ਗਰਦੋ ਗੁਬਾਰ ਦੇ ਅੰਦਰ ਹਜ਼ਰਤ ਅਬੂ ਬਕਰ ਸਿੱਦੀਕ ਦੇ ਖਾਲਾ ਆਜ਼ਾਦ ਭਾਈ ਹਜ਼ਰਤ ਮਿਸਤਾ ਬਿਨ ਅਸਾਸਾ ਗਰੀਬ ਵੀ ਆ ਗਏ। ਸੈਯਦਨਾ ਅਬੂ ਬਕਰ ਨੂੰ ਪਤਾ ਲੱਗਾ, ਹਜ਼ਰਤ ਨੇ ਜਲਾਲ ਅੰਦਰ ਆ ਕੇ ਇਹਨਾਂ ਦਾ ਗੁੱਸਾ ਇਹਨਾਂ ਦਾ ਖਰਚਾ ਬੰਦ ਕਰ ਦਿੱਤਾ ਅਤੇ ਫਰਮਾਉਣ ਲੱਗੇ, ਤੈਨੂੰ ਤਾਂ ਕਮ ਅਜ਼ ਕਮ ਸ਼ਰਮ ਕਰਨੀ ਚਾਹੀਦੀ ਸੀ, ਖਾਲਾ ਦਾ ਪੁੱਤ ਭਰਾ ਹੋ ਗਏ, ਤੂੰ ਸੈਯਦਾ ਐਸ਼ਾ 'ਤੇ ਇਲਜ਼ਾਮ ਲਾਉਣ ਵਾਲਿਆਂ ਦੀ ਫਹਿਰਿਸ਼ ਦੇ ਅੰਦਰ ਆ ਗਿਆ ਹੈ। ਉਹ ਗੁਜਰਾਂਵਾਲਾ ਦੇ ਵਾਸੀਓ ਵੇਖ ਲਓ ਕਿੱਡਾ ਔਖਾ ਕੰਮ ਹੈ, ਬੇਟੀ 'ਤੇ ਤੋਹਮਤ ਲਾਉਣ ਵਾਲਿਆਂ ਦੇ ਅੰਦਰ ਸ਼ਾਮਿਲ, ਗੁੱਸੇ ਅੰਦਰ ਆ ਕੇ ਇਹਨਾਂ ਨੇ ਖਰਚਾ ਬੰਦ ਕਰ ਦਿੱਤਾ ਅਤੇ ਅੱਲਾ ਪਾਕ ਨੇ ਕੀ ਫਰਮਾਇਆ ਹੈ, ਫਰਮਾਇਆ ਅਲਾ ਤੁਹਿੱਬੂਨਾ ਅਨ ਯਗਫਿਰ ਅੱਲਾਹੁ ਲਕੁਮ। ਐ ਮੇਰੇ ਨਬੀ, ਆਪਣੇ ਅਬੂ ਬਕਰ ਨੂੰ ਕਹਿ ਦਿਓ ਜ਼ਮੀਨ 'ਤੇ ਆਪਣੇ ਖਾਲਾ ਜ਼ਾਦ ਭਾਈ ਮਿਸਤਾ ਬਿਨ ਅਸਾਸਾ ਨੂੰ ਮਾਫ਼ ਕਰ ਦੇ, ਇਹਦਾ ਖਰਚਾ ਲਗਾ ਦੇ, ਇਹਨੂੰ ਮੇਰੀ ਰਜ਼ਾ ਦੀ ਖਾਤਰ ਮਾਫ਼ ਕਰ ਦੇ। ਔਰ ਅਬੂ ਬਕਰ ਨੂੰ ਪੈਗਾਮ ਦੇ ਦਿਓ, ਤੂੰ ਜ਼ਮੀਨ 'ਤੇ ਇਹਨੂੰ ਮਾਫ਼ ਕਰੇਗਾ, ਅਸੀਂ ਅਰਸ਼ੇ ਬਰੀ 'ਤੇ ਤੇਰੇ ਲਈ ਮਗਫਰਤਾਂ ਦੇ ਸਾਰੇ ਦਰਵਾਜ਼ੇ ਹੀ ਖੋਲ੍ਹ ਦੇਵਾਂਗੇ। ਯਾਰ, ਗਲਤਫਹਿਮੀ ਕਿੱਥੇ ਨਹੀਂ ਹੁੰਦੀ, ਝਗੜਾ ਕਿੱਥੇ ਨਹੀਂ ਹੁੰਦਾ, ਅੱਲਾ ਦਿਓ ਬੰਦੇ ਉਹ ਇਨਸਾਨ ਜਜ਼ਬਾਤ ਅੰਦਰ ਆ ਜਾਂਦਾ, ਲੇਕਿਨ ਗੱਲ ਨੂੰ ਤੂਲ ਨਾ ਦਿਆ ਕਰੋ। ਮੈਂ ਤੁਹਾਡੇ ਮਾਸ਼ਰੇ ਅੰਦਰ ਕਈ ਬੰਦੇ ਇਹ ਜਾਣਦਾ ਜੇ ਉਹਨਾਂ ਨੂੰ ਬਿਮਾਰੀ ਕੋਈ ਨਹੀਂ, ਜੇ ਮਰਜ਼ ਕੋਈ ਨਹੀਂ, ਜੇ ਢਿੱਡ ਦੇ ਕੋਲ ਨੇ ਉਹਨਾਂ ਦਾ ਬੇੜਾ ਖਰ ਕਰ ਦਿੱਤਾ, ਕਈ ਮਾਈਆਂ ਕਈ ਬਜ਼ੁਰਗ ਕੋਈ ਉਹਨਾਂ ਨੂੰ ਮਸਲਾ ਨਹੀਂ, ਲੇਕਿਨ ਸੋਚ ਸੋਚ ਕੇ ਇੱਕ ਗੱਲ ਹੋ ਗਈ ਖਾਨਦਾਨ ਅੰਦਰ, ਇੱਕ ਗੱਲ ਹੋ ਗਈ ਬਰਾਦਰੀ ਅੰਦਰ, ਉਹਨੂੰ ਚਿੱਥ ਚਿੱਥ ਕੇ ਹਰ ਮਜਲਿਸ ਦੇ ਅੰਦਰ ਆਪਣੀ ਸਿਹਤ ਦਾ ਵੀ ਬੇੜਾ ਖਰ ਕਰ ਲਿਆ, ਆਪਣੀਆਂ ਨਮਾਜ਼ਾਂ ਨੂੰ ਵੀ ਬਰਬਾਦ ਕਰ ਲਿਆ। ਕਿਉਂਕਿ ਮੈਂ ਬਾਤ ਅਲਲ ਐਲਾਨ ਆਨਾ, ਆਪਣੇ ਨਫਲ ਬਦ ਮਜ਼ਾ ਕਰਨਾ ਚਾਹੁੰਦੇ ਜੇ, ਰੂਹਾਨੀ ਜ਼ਿੰਦਗੀ ਬਦ ਮਜ਼ਾ ਕਰਨੀ ਚਾਹੁੰਦੇ ਜੇ, ਕੋਈ ਇੱਕ ਆਪਣਾ ਮੁਖਾਲਫ ਗੁਜਰਾਂ ਵਾਲੇ ਦੇ ਅੰਦਰ ਪੈਦਾ ਕਰ ਲਓ, ਰੋਜ਼ਾਨਾ ਉਹਦੇ ਖਿਲਾਫ਼ ਮੈਸੇਜ, ਰੋਜ਼ਾਨਾ ਉਹਦੇ ਖਿਲਾਫ਼ ਮਨਸੂਬੇ, ਰੋਜ਼ਾਨਾ ਉਹਦੇ ਖਿਲਾਫ਼ ਗੀਬਤਾਂ। ਉਹ ਅੱਲਾਹ ਦੇ ਬੰਦੋ, ਆਪਣੇ ਮਾਮਲਾਤ ਮਹਦੂਦ ਕਰੋ, ਆਪਣੇ ਮਾਮਲਾਤ ਨੂੰ ਇਰਾਸ ਦੇ ਨਾਲ ਚਲਾਓ, ਜਿਹੜਾ ਬੰਦਾ ਸ਼ਰਾਰਤੀ ਸਮਝਦੇ ਉਹਦੇ ਨਾਲ ਇਰਾਸ ਕਰੋ, ਰੋਜ਼ਾਨਾ ਮਿਲਦੇ ਹੋ ਹਫ਼ਤੇ ਬਾਅਦ ਮਿਲ ਲਿਆ ਕਰੋ, ਹਫ਼ਤੇ ਬਾਅਦ ਮਿਲਦੇ ਹੋ ਮਹੀਨੇ ਬਾਅਦ ਮਿਲ ਲਿਆ ਕਰੋ, ਮਹੀਨੇ ਬਾਅਦ ਮਿਲਦੇ ਹੋ ਸਾਲ ਬਾਅਦ ਮਿਲ ਲਿਆ ਕਰੋ, ਕਤਾ ਤਲਕੀਆਂ ਨਾ ਕਰੋ, ਗਮੀਆਂ ਖੁਸ਼ੀਆਂ ਖਤਮ ਨਾ ਕਰੋ, ਕਿਉਂਕਿ ਸਿਲਾ ਰਹਿਮੀ ਤੋਹੀਦ ਤੋਂ ਬਾਅਦ ਬਹੁਤ ਬੜੀ ਨੇਕੀ ਹੈ। ਅਤੇ ਨਬੀਏ ਪਾਕ ਨੇ ਫਰਮਾਇਆ, ਜਿਹੜਾ ਬੰਦਾ ਸਿਲਾ ਰਹਿਮੀ ਕਰਦਾ, ਵਾਸਿਲੁਲ ਅਰਹਾਮ ਤਦਖੁਲੁਲ ਜੰਨਤ ਬੇ ਸਲਾਮ। ਜਿਹੜਾ ਬੰਦਾ ਦੁਨੀਆ 'ਤੇ ਕੌੜਾ ਘੁੱਟ ਪੀਂਦਾ ਰਿਹਾ, ਹੈ ਮੈਰਿਟ 'ਤੇ ਵੇ, ਹੈ ਹੱਕ 'ਤੇ ਵੇ, ਤਾਲੁਕ ਤੋੜ ਸਕਦਾ, ਲੇਕਿਨ ਅੱਲਾਹ ਕੋ ਡਰ ਕੇ ਤਾਲੁਕ ਨਹੀਂ ਤੋੜਦਾ ਰਿਹਾ। ਨਬੀ ਸਲਾਤੁਲ ਸਲਾਮ ਨੇ ਇਰਸ਼ਾਦ ਫਰਮਾਇਆ, ਜਿੱਦਣ ਇਹਨੂੰ ਮੌਤ ਆਏਗੀ, ਅੱਲਾਹ ਪਾਕ ਇਹਨੂੰ ਆਪਣੀ ਜੰਨਤ ਦਾ ਦਾਖਲਾ ਤਾਂ ਫਰਮਾ ਦੇਣਗੇ। ਆਈਏ ਲੋਕੋ, ਮੈਂ ਪੈਗਾਮ ਕੀ ਦੇਣਾ ਚਾਹੁੰਦਾ, ਵੱਤਕੁੱਲਾਹ ਲਜ਼ੀ ਤਸਾਲੂ ਨਬੀ ਵਲ ਅਰਹਾਮ ਇਨ ਅੱਲਾਹ ਕਾਨਾ ਅਲੈਕੁਮ ਰਕੀਬਾ। ਸਿਲਾ ਰਹਿਮੀ ਕਰੋ, ਮਿਆਰੀ ਇਮਾਨ ਦੀ ਅਲਾਮਤ ਹੈ, ਸਿਲਾ ਰਹਿਮੀ ਕਰੋ ਖਾਨਦਾਨ ਦੀ ਬਹਾਰ ਹੈ, ਸਿਲਾ ਰਹਿਮੀ ਕਰੋ ਅੱਲਾ ਕਾਰੋਬਾਰ ਦੇ ਅੰਦਰ ਬਰਕਤ ਰੱਖ ਦਿੰਦਾ, ਸਿਲਾ ਰਹਿਮੀ ਕਰੋ ਅੱਲਾ ਦੁੱਗਣਾ ਅਜਰ ਅਤਾ ਕਰਦਾ, ਸਿਲਾ ਰਹਿਮੀ ਕਰੋ ਅੱਲਾ ਗੁਨਾਹ ਮਾਫ਼ ਕਰਦਾ, ਸਿਲਾ ਰਹਿਮੀ ਕਰੋ ਅੱਲਾ ਜੰਨਤ ਅਤਾ ਕਰਦਾ। ਹਜ਼ਰਾਤ ਤਵੱਜੋ ਫਰਮਾਣਾ, ਅੱਲਾ ਦੀ ਕਸਮੇ, ਜਿਹੜਾ ਗੱਲ ਗੱਲ 'ਤੇ ਬਹਾਨੇ ਲੱਭੇ ਮੂਡ ਬਣਾਉਣ ਦੇ, ਬਹਾਨੇ ਲੱਭੇ ਨਾਰਾਜ਼ਗੀਆਂ ਫੈਲਾਉਣ 'ਤੇ, ਗੱਲ ਗੱਲ 'ਤੇ ਕਵੇ ਮੇਰਾ ਤੇਰਾ ਮਰਨਜੀਨ ਮੁਕਾ, ਤੇਰਾ ਸਾਡਾ ਕੀ ਤਾਲੁਕ ਹੈ, ਅਸਤਗਫਿਰੁੱਲਾਹ ਯਾਦ ਬਿੱਲਾ ਖਾਸਿਰ ਦੁਨੀਆ ਵੱਲ ਆਖਿਰਾਂ, ਸਮਝ ਲੈ ਦੁਨੀਆ ਵੀ ਬਰਬਾਦ ਹੀ ਅਤੇ ਆਖਰਤ ਵੀ ਬਰਬਾਦ ਹੈ। ਨਬੀ ਸਲਾਤੁ ਸਲਾਮ ਨੇ ਫਰਮਾਇਆ, ਉਹ ਮੇਰੇ ਸਿਆਬਾ, ਸ਼ਿਰਕ ਤੋਂ ਬਾਅਦ ਜਿਹੜਾ ਖਤਰਨਾਕ ਗੁਨਾਹ ਹੈ ਉਹ ਕਤਾ ਰਹਿਮੀ ਹੈ, ਰੇਮ ਦੇ ਰਿਸ਼ਤੇ ਨੂੰ ਤੋੜਨਾ ਹੈ। ਆਪਨੇ ਫਰਮਾਇਆ, ਤੋਹੀਦ ਤੋਂ ਬਾਅਦ, ਈਮਾਨ ਤੋਂ ਬਾਅਦ ਸਭ ਨਾਲੋਂ ਜ਼ਿਆਦਾ ਖਤਰਨਾਕ ਗੁਨਾਹ ਹੈ। ਬਲਕਿ ਮੈਂ ਹਿਲੀਅਤੁਲ ਔਲੀਆ ਦੇ ਅੰਦਰ ਪੜ੍ਹਿਆ, ਹਜ਼ਰਤ ਇਮਾਮ ਜ਼ੈਨੁਲ ਆਬਦੀਨ ਰਹਿਮਤੁੱਲਾਹ ਅਲੈਹ, ਹਜ਼ਰਤ ਹੁਸੈਨ ਰਜ਼ੀ ਅੱਲਾਹੁ ਤਾਲਾ ਅਨਹੁ ਦੇ ਬੇਟੇ ਨੇ, ਆਲੇ ਅਲੀਸ਼ੋ ਨੇ, ਹਜ਼ਰਤ ਜ਼ੈਨੁਲ ਆਬਦੀਨ ਨੇ ਆਪਣੇ ਬੇਟੇ ਨੂੰ ਫਰਮਾਇਆ, ਮੇਰੇ ਬੇਟਾ ਮੈਂ ਤੈਨੂੰ ਇੱਕ ਬਾਤ ਦੀ ਵਸੀਅਤ ਕਰਕੇ ਚੱਲਾਂ, ਕਿਸੇ ਕਤਾ ਰਹਿਮੀ ਕਰਨ ਵਾਲੇ ਬੰਦੇ ਨੂੰ ਆਪਣਾ ਦੋਸਤ ਨਾ ਬਣਾਈ, ਆਪਣੇ ਕਰੀਬ ਨਾ ਬਣਾਈ ਬਿਠਾਈ। ਅੱਬਾ ਜੀ, ਕੀ ਵਜ੍ਹਾ, ਕਤਾ ਰਹਿਮੀ ਕਰਨ ਵਾਲੇ ਨੂੰ ਆਪਣੇ ਕਰੀਬ ਕਿਉਂ ਨਹੀਂ ਬਿਠਾਉਣਾ? ਸੁਣੋ, ਇਹ ਗੁਜਰਾਂਵਾਲਾ ਦੇ ਵਾਸੀ ਹਜ਼ਰਤ ਜ਼ੈਨੁਲ ਆਬਦੀਨ ਨੇ ਕੀ ਫਰਮਾਇਆ, ਫਰਮਾਉਣ ਲੱਗੇ, ਬੇਟਾ ਮੈਨੂੰ ਡਰ ਲੱਗਦਾ ਕਿਤੇ ਕਤਾ ਰਹਿਮੀ ਕਰਨ ਵਾਲੇ ਬੰਦੇ ਦੇ ਕੋਲ ਬੈਠੇਗਾ, ਕਿਤੇ ਉਹਦੀ ਨਹੁਸਤ ਤੇਰੇ 'ਤੇ ਵੀ ਨਾ ਆ ਜਾਏ, ਕਿਉਂਕਿ ਅੱਲਾ ਨੇ ਕੁਰਾਨੇ ਪਾਕ ਅੰਦਰ ਕਤਾ ਰਹਿਮੀ ਕਰਨ ਵਾਲੇ ਬੰਦੇ 'ਤੇ ਤਿੰਨ ਦਫ਼ਾ ਆਪਣੀ ਲਾਨਤ ਨੂੰ ਨਾਜ਼ਲ ਫਰਮਾ ਦਿੱਤਾ ਹੈ।
ਕਦਲੂ ਇਨਾ ਫਿਲ ਕੁਰਾਨ ਇਸ ਹਲਾਸ ਅਮਰਾ ਤਿੰਨ ਜਗ੍ਹਾ ਤੇ ਅੱਲਾ ਨੇ ਫਰਮਾਇਆ ਲਾਂਤੀ ਆਦਮੀ ਹੈ ਜਿਹੜਾ ਕਤਾ ਰਹਿਮੀ ਕਰਦਾ ਹੈ, ਲਾਂਤੀ ਆਦਮੀ ਹੈ ਜਿਹੜਾ ਰੇਮ ਦੇ ਰਿਸ਼ਤਿਆਂ ਦੇ ਨਾਲ ਕਥਾ ਥਲਕੀ ਕਰਦਾ ਹੈ। ਫਰਮਾਇਆ ਜਿਹਨੇ ਇੱਕ ਸਾਲ ਆਪਣੇ ਰੇਮ ਦੇ ਰਿਸ਼ਤੇਦਾਰ ਨੂੰ ਨਹੀਂ ਬੁਲਾਇਆ, ਆਪਣੇ ਸਾਥੀ ਨੂੰ ਨਹੀਂ ਬੁਲਾਇਆ, ਇੰਝ ਸਮਝੇ ਕਿ ਉਸ ਬੰਦੇ ਨੇ ਉਹਦਾ ਕਤਲ ਕਰ ਦਿੱਤਾ ਹੈ, ਇੰਝ ਸਮਝੇ ਕਿ ਉਹਨੇ ਉਹਦਾ ਖੂਨ ਕਰ ਦਿੱਤਾ ਹੈ। ਨਬੀਏ ਕੁਲ ਕਾਇਨਾਤ ਦੀ ਇੱਕ ਔਰ ਵੀ ਹਦੀਸ ਸੁਣਾਉਣੀ ਚਾਹੁੰਦਾ। ਪੈਗੰਬਰ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ ਉਹ ਮੇਰੇ ਸਿਆਬਾ ਕਤਾ ਰਹਿਮੀ ਨਾ ਕਰਿਆ ਜੇ ਹਜ਼ਰਾਤ ਵਜੋਂ ਕਰਨਾ, ਚੋਰੀ ਵੀ ਗੁਨਾਹ ਹੈ, ਡਕੇਟੀ ਵੀ ਗੁਨਾਹ ਹੈ, ਜੂਆ ਵੀ ਗੁਨਾਹ ਹੈ, ਸ਼ਰਾਬ ਵੀ ਗੁਨਾਹ ਹੈ। ਲੇਕਿਨ ਨਬੀ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ ਐ ਮੇਰੇ ਸਿਹਾਬਾ, ਅੱਲਾਹ ਦੀ ਪਕੜ ਦੇ ਅੰਦਰ ਉਹ ਬੰਦਾ ਸਭ ਨਾਲੋਂ ਜਲਦੀ ਆ ਜਾਂਦਾ ਜਿਹੜਾ ਬੰਦਾ ਕਥਾ ਰਹਿਮੀ ਕਰਦਾ। ਅੱਛਾ, ਕਈ ਲੋਕ ਆ ਕੇ ਪਤਾ ਕੀ ਆਉਂਦੇ ਨੇ, ਸ਼ੇਖ ਸਾਹਿਬ ਸਕੂਨ ਨਹੀਂ, ਰਾਹਤ ਨਹੀਂ, ਕਾਰੋਬਾਰ ਵੀ ਹੈ, ਘਰ ਬਾਰ ਵੀ ਹੈ, ਸਾਰਾ ਕੁਛ ਵੀ ਹੈ, ਫਿਰ ਵੀ ਸਕੂਨ ਨਹੀਂ। ਯਾਦ ਰੱਖਿਆ ਜੇ ਕਥਾ ਰਹਿਮੀ ਕਰਨ ਵਾਲੇ ਬੰਦੇ ਨੂੰ ਸਕੂਨ ਨਹੀਂ ਜੇ ਮਿਲਦਾ, ਉਹ ਜਹੰਨਮ ਜਾਣ ਤੋਂ ਪਹਿਲੇ ਹੀ ਜਹੰਨਮ ਚਲਾ ਗਿਆ ਰੇ, ਅੱਗ 'ਚ ਡਿੱਗਣ ਤੋਂ ਪਹਿਲੇ ਹੀ ਅੱਗ ਅੰਦਰ ਚਲਾ ਗਿਆ ਰੇ। ਫਰਮਾਇਆ ਸਾਰੇ ਗੁਨਾਹਾਂ 'ਚੋਂ ਅੱਲਾ ਸਭ ਤੋਂ ਪਹਿਲੇ ਜਿਹੜੇ ਗੁਨਾਹ ਦੀ ਪਕੜ ਕਰਦਾ ਉਹ ਕਥਾ ਰਹਿਮੀ, ਕਥਾ ਰਹਿਮੀ, ਕਥਾ ਰਹਿਮੀ ਹੈ। ਲੋਕੋ ਇਸ ਖਤਰਨਾਕ ਗੁਨਾਹ ਦੇ ਕੋਲੋਂ ਬਚੀਏ। ਵੇਖੋ ਨਾ, ਤੁਸੀਂ ਇਸ਼ਾ ਦੀ ਨਮਾਜ਼ ਪੜ੍ਹੀਏ, ਮਗਰਬ ਦੀ ਨਮਾਜ਼ ਪੜ੍ਹੀਏ, ਪ੍ਰੋਗਰਾਮ ਅੰਦਰ ਬੈਠੇ ਹੋ, ਕਿੰਨੇ ਨੇਕ ਅਮਾਲ ਕਰਦੇ ਜੇ। ਨਬੀ ਪਾਕ ਦੀ ਵਾਜ਼ੇ ਦੋ ਟੋਕ ਹਦੀਸ ਹੈ, ਨਬੀ ਪਾਕ ਸੱਲ੍ਹਾ ਨੇ ਫਰਮਾਇਆ ਜਿਹੜਾ ਬੰਦਾ ਕਥਾ ਰਹਿਮੀ ਕਰਦਾ ਅੱਲਾ ਉਸ ਬਦਬਖਤ ਦੇ ਨੇਕ ਅਮਾਲ ਵੀ ਬਰਬਾਦ ਫਰਮਾ ਦਿੰਦੇ ਨੇ। ਅੱਲਾ ਨਹੀਂ ਜੇ ਸ਼ਰਫੇ ਕਬੂਲੀਅਤ ਅਦਾ ਕਰਦਾ ਜਿਹਨੇ ਨਹੱਕ ਆਪਣੇ ਮਾਂ ਬਾਪ ਨੂੰ ਰੁਲਾਇਆ, ਜਿਹਨੇ ਨਹੱਕ ਆਪਣੀਆਂ ਭੈਣਾਂ ਨੂੰ ਰੁਲਾਇਆ। ਯਾਰ, ਅਸੀਂ ਤਾਂ ਇਹਨਾਂ ਮਾਸੂਮ ਰਿਸ਼ਤੇਦਾਰਾਂ ਦੇ ਮਾਮਲੇ 'ਚ ਇੰਨੇ ਇੰਤਹਾ 'ਤੇ ਚਲੇ ਜਾਂਦੇ ਹਾਂ। ਅੱਜ ਮੇਰਾ ਇੱਕ ਜੁਮਲਾ ਯਾਦ ਰੱਖਿਆ ਜੇ ਸ਼ੈਤਾਨ ਜੀ ਉਹ ਬੰਦਾ ਜਿਹੜਾ ਤੁਹਾਨੂੰ ਸਕੇ ਭਰਾਵਾਂ ਦੇ ਖਿਲਾਫ ਉਕਸਾਉਂਦਾ, ਸ਼ੈਤਾਨ ਜੀ ਉਹ ਆਦਮੀ ਜਿਹੜਾ ਰੇਮ ਦੇ ਰਿਸ਼ਤੇਦਾਰਾਂ ਦੇ ਖਿਲਾਫ ਉਕਸਾਉਂਦਾ, ਜਿਹਨਾਂ ਲੋਕਾਂ ਨੇ ਸਿਲਾ ਰਹਿਮੀ ਦੀ ਅਹਿਮੀਅਤ ਨੂੰ ਸਮਝਿਆ ਔਰ ਕਤਾ ਤਲਗੀ ਦੇ ਨੁਕਸਾਨਾਤ ਨੂੰ ਸਮਝਿਆ। ਮੈਂ ਇਹਨਾਂ ਦੀ ਸੀਰਤ ਦਾ ਮੁਤਾਲਾ ਕੀਤਾ, ਹੈਰਾਨ ਹੋ ਗਿਆ। ਸਹੀ ਮੁਸਲਮ ਦੇ ਅੰਦਰ ਇੱਕ ਵਾਕਿਆ ਮੌਜੂਦ ਹੈ, ਮੇਰੇ ਔਰ ਤੁਹਾਡੇ ਪੀਰੋ ਮੁਰਸਦ ਮਾਮੋ ਲੰਬੀਆ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਪਿਆਰੇ ਸਿਹਾਬੀ ਹਜ਼ਰਤ ਅਬਦੁੱਲਾ ਬਿਨ ਉਮਰ ਰਜ਼ੀ ਅੱਲਾਹ ਤਾਲਾ ਨੁਮਾ ਤਵੱਜੋ ਫਰਮਾਣਾ ਫੈਦ ਕਿਸੇ ਦਿਲ 'ਚ ਮੇਰੀ ਗੱਲ ਉਤਰ ਜਾਏ। ਹਜ਼ਰਤ ਅਬਦੁੱਲਾ ਬਿਨ ਉਮਰ ਰਜ਼ੀ ਅੱਲਾਹ ਤਾਲਾ ਨੁਮਾ ਆਪਣੇ ਗਧੇ 'ਤੇ ਸਵਾਰ ਇੱਕ ਸਫ਼ਰ 'ਤੇ ਜਾ ਰਹੇ ਨੇ। ਸਫ਼ਰ ਕਰਦਿਆਂ ਕਰਦਿਆਂ ਸਾਹਮਣੇ ਨਾ ਇੱਕ ਬਾਬਾ ਵੇਖਿਆ, ਉਹਨੂੰ ਵੇਖ ਕੇ ਆਪਣੀ ਸਵਾਰੀ ਰੋਕ ਲਈ ਅਤੇ ਆਪਣੇ ਗਧੇ ਤੋਂ ਨੀਚੇ ਉਤਰ ਕੇ ਹਜ਼ਰਤ ਅਬਦੁੱਲਾ ਬਿਨ ਉਮਰ ਰਜ਼ੀ ਅੱਲਾਹ ਤਾਲਾ ਨੇ ਉਹਨੇ ਇੰਝ ਆਪਣੀ ਪੱਗ ਜਿਹੜੀ ਉਹਦੇ ਸਿਰ 'ਤੇ ਰੱਖ ਦਿੱਤੀ ਹੈ, ਨਾਲ ਹਜ਼ਰਤ ਦੇ ਕੋਲ ਇੱਕ ਦੂਸਰੀ ਸਵਾਰੀ ਉਹਨੂੰ ਤੋਹਫ਼ੇ ਦੇ ਅੰਦਰ ਪੇਸ਼ ਕਰ ਦਿੱਤੀ ਹੈ। ਹਜ਼ਰਤ ਦੇ ਸਿਹਾਬੀ ਸਾਥੀ ਕਹਿਣ ਲੱਗੇ, ਅਬਦੁੱਲਾ ਪੱਗ ਵੀ ਦੇ ਦਿੱਤੀ ਜੇ, ਸਵਾਰੀ ਵੀ ਦੇ, ਪੇਂਡੂ ਜਿਹਾ ਬਾਬਾ ਕੋਈ ਸ਼ਾਇਦ ਦੇ ਦੇਣੀ ਸੀ, ਸੱਤੂ ਦੇ ਦਿੰਦੇ, ਚੰਦ ਖਜੂਰਾਂ ਦੇ ਦਿੰਦੇ, ਇਹਨੇ ਰਾਜ਼ੀ ਹੋ ਜਾਣਾ ਸੀ। ਹਜ਼ਰਤ, ਕੀ ਵਜ੍ਹਾ ਇਸ ਬਾਬੇ ਨੂੰ ਪੱਗ ਵੀ ਦੇ ਦਿੱਤੀ ਜੇ ਅਤੇ ਸਵਾਰੀ ਵੀ ਦੇ ਦਿੱਤੀ ਜੇ, ਵਜ੍ਹਾ ਕੀ ਹੈ? ਉਹ ਬੁੱਢੇ ਬਾਪ ਨੂੰ ਗਾਲ ਦੇਣ ਵਾਲਿਆ, ਮਾਂ ਨੂੰ ਰੁਲਾਉਣ ਵਾਲਿਆ, ਭੈਣਾਂ ਨੂੰ ਰੁਲਾਉਣ ਵਾਲਿਆ, ਭਰਾਵਾਂ ਨੂੰ ਰੁਲਾਉਣ ਵਾਲਿਆ। ਸੁਣ, ਸੈਯਦਨਾ ਅਬਦੁੱਲਾ ਬਿਨ ਉਮਰ ਨੇ ਕੀ ਜਵਾਬ ਦਿੱਤਾ ਹੈ? ਕਹਿਣ ਲੱਗੇ, ਮੈਂ ਪੱਗ ਇਸ ਲਈ ਦਿੱਤੀ ਹੈ, ਸਵਾਰੀ ਇਸ ਲਈ ਦਿੱਤੀ ਹੈ, ਇਹ ਕੋਈ ਆਮ ਬਾਬਾ ਨਹੀਂ, ਇਹ ਮੇਰੇ ਬਾਪ ਹਜ਼ਰਤ ਉਮਰ ਦਾ ਦੋਸਤ ਹੈ। ਕਦੀ ਮੇਰੇ ਬਾਪ ਨਾਲ ਬਹਿ ਕੇ ਗੱਲਾਂ ਕਰਦਾ ਰਿਹਾ, ਕਦੀ ਮੇਰੇ ਬਾਪ ਨਾਲ ਬਹਿ ਕੇ ਖਾਂਦਾ ਰਿਹਾ, ਕਦੀ ਮੇਰੇ ਬਾਪ ਨਾਲ ਬਹਿ ਕੇ ਸਫ਼ਰ ਕਰਦਾ ਰਿਹਾ, ਕਦੀ ਮੇਰੇ ਬਾਪ ਨਾਲ ਬਹਿ ਕੇ ਦੁੱਖ ਸੁੱਖ ਕਰਦਾ ਰਿਹਾ। ਗੋਜਰਾਂਵਾਲਾ ਦੇ ਵਾਸੀਓ, ਉਹਦਾ ਵੀ ਹਯਾ ਕਰੀਦਾ ਜਿਹਦੇ ਨਾਲ ਬਾਪ ਬੈਠਾ ਹੋਏ, ਉਹਦਾ ਵੀ ਤੇਰੇ 'ਚ ਕਾਹਦੀ ਦੀਨਦਾਰੀ ਹੈ ਜੇ ਤੂੰ ਨਹੀਂ ਉਹਦਾ ਹਯਾ ਕਰਦਾ। ਅੱਜ ਮੈਂ ਦੇਖ ਰਿਹਾ ਬਹੁਤ ਜ਼ਿਆਦਾ ਜ਼ੁਬਾਨਾਂ ਦਰਾਜ਼ ਹੋ ਗਈਆਂ ਉਹਨਾਂ ਦੇ ਬਾਰੇ ਜਿਹੜੇ ਬਾਪ ਦੇ ਦੋਸਤ ਨੇ, ਉਹਨਾਂ ਦੇ ਬਾਰੇ ਜਿਹਨਾਂ ਸਾਰੀ ਜ਼ਿੰਦਗੀ ਬਾਪ ਦੇ ਨਾਲ ਗੁਜ਼ਾਰੀ ਅਤੇ ਵਫ਼ਾਦਾਰੀ ਕੀਤੀ ਹੈ। ਹਜ਼ਰਤ ਅਬਦੁੱਲਾ ਫਰਮਾਉਣ ਲੱਗੇ, ਮੇਰੇ ਬਾਪ ਦਾ ਦੋਸਤ ਹੈ, ਤੁਸੀਂ ਨਹੀਂ ਜਾਣਦੇ। ਯਾਰ, ਜੇ ਬਾਪ ਦੇ ਦੋਸਤ ਦਾ ਇੰਨਾ ਮੁਕਾਮ ਹੈ ਤਾਂ ਫਿਰ ਮੈਨੂੰ ਦੱਸੋ ਬਾਪ ਦਾ ਕੀ ਮੁਕਾਮ ਹੈ, ਫਿਰ ਮਾਂ ਦਾ ਕੀ ਰੁਤਬਾ, ਫਿਰ ਸਖੇ ਰੇਮ ਦੇ ਰਿਸ਼ਤੇਦਾਰਾਂ ਦਾ ਕੀ ਰੁਤਬਾ? ਤੁਹਾਨੂੰ ਹਦੀਸਾਂ ਭੁੱਲ ਗਈਆਂ? ਨਬੀ ਪਾਕ ਸੱਲ੍ਹਾ ਸਲਮ ਨੇ ਫਰਮਾਇਆ ਕਿ ਇੱਕ ਬੰਦੇ ਨੇ ਬਿੱਲੀ 'ਤੇ ਜ਼ੁਲਮ ਕੀਤਾ, ਉਹ ਕਮਜ਼ੋਰ ਭੈਣ ਨੂੰ ਰੁਲਾਉਣ ਵਾਲੇ ਹੋ, ਹੱਕ ਮਾਰਨ ਵਾਲੇ ਹੋ, ਮੈਂ ਵੇਖ ਰਿਹਾ ਅੱਲਾ ਮਾਫ਼ ਫਰਮਾਏ। ਵੀਹ ਸਾਲ ਹੋ ਗਏ ਨੇ ਬਾਪ ਫੌਤ ਹੋ ਗਿਆ, ਭੈਣਾਂ ਨੂੰ ਨਾ ਦੁਕਾਨਾਂ ਦਾ ਕਿਰਾਇਆ ਦਿੰਦਾ, ਨਾ ਕੋਈ ਮਕਾਨਾਂ ਦਾ ਕਿਰਾਇਆ ਦਿੰਦਾ, ਬਸ ਇੱਕ ਦੋ ਭਰਾ ਜਿਹੜੇ ਨੇ ਸਾਰੀ ਪ੍ਰਾਪਰਟੀ 'ਤੇ ਕਾਬਜ਼ ਨੇ, ਵੀਹ ਸਾਲ ਤੋਂ ਸਾਰੀ ਪ੍ਰਾਪਰਟੀ ਦਾ ਕਿਰਾਇਆ ਖਾ ਰਹੇ ਨੇ। ਪੁੱਛੋ ਮੇਰੇ ਉਲਾ ਮਾਂ ਦੇ ਕੋਲੋਂ ਡਾਕੂਆਂ ਤੋਂ ਬੱਤਰ ਜੇ, ਚੋਰਾਂ ਤੋਂ ਬੱਤਰ ਜੇ ਜਿਹੜਾ ਭੈਣਾਂ ਦਾ ਹੱਕ ਮਾਰ ਰਿਹਾ, ਜਿੱਦਣ ਬਾਪ ਫੌਤ ਹੋਇਆ ਅਗਲੇ ਮਹੀਨੇ ਵੀ ਉਸ ਕਿਰਾਏ ਦੇ ਅੰਦਰ ਜਿੰਨਾ ਤੇਰਾ ਹੱਕ ਹੈ ਉਹਨਾਂ ਤੇਰੇ ਸਾਰਿਆਂ ਭਰਾਵਾਂ ਦਾ ਹੱਕ ਹੈ, ਉਹਦੇ 'ਚੋਂ ਅੱਧਾ ਹੱਕ ਤੇਰੀ ਭੈਣ ਦਾ। ਲੋਕੋ, ਚੋਰਾਂ ਤੋਂ ਬੱਤਰ ਜੇ, ਡਾਕੂਆਂ ਤੋਂ ਬੱਤਰ ਜੇ, ਡਕੇਟਾਂ ਤੋਂ ਬੱਤਰ ਜੇ ਜਿਹੜਾ ਭੈਣ ਦਾ ਹੱਕ ਮਾਰਦੇ, ਮੁਆਸ਼ਰੇ ਪਤਾ ਕੀ ਕਿਹਾ, ਭੈਣ ਨੇ ਮਾਫ਼ ਕਰ ਦਿੱਤਾ। ਮੈਂ ਇਸ ਗੱਲ 'ਤੇ ਬੜਾ ਗੌਰ ਕਰਨਾ, ਇਸ ਲਈ ਮੁਆਸ਼ਰਾ ਸੁਣਨ ਵਾਲੇ ਹੋ, ਜਦੋਂ ਮਾਫ਼ ਕਰਦੀ ਹੈ ਭੈਣ ਹੀ ਮਾਫ਼ ਕਰਦੀ ਹੈ, ਭਰਾ ਮਾਫ਼ ਕਿਉਂ ਨਹੀਂ ਕਰਦੇ? ਇਹ ਨਹੀਂ ਕਦੀ ਸੁਣਿਆ ਭਰਾ ਨੇ ਮਾਫ਼ ਕਰ ਦਿੱਤਾ? ਅੱਲਾ ਦੀ ਇੱਜ਼ਤ ਦੀ ਕਸਮ, ਵਜ੍ਹਾ ਪਤਾ ਕੀ ਹੈ?
ਭੈਣਾਂ ਨੇ ਕਮਜ਼ੋਰ ਭੈਣਾਂ ਨੂੰ ਡਰਾ ਦਿੱਤਾ, ਉਹਨੂੰ ਪਤਾ ਜੇ ਹੱਕ ਮੰਗਿਆ ਤਾਂ ਭੈਣਾਂ ਨੇ ਕਹਿਣਾ ਜੇ ਤੂੰ ਮੈਨੂੰ ਭਰਾ ਸਮਝਦੀ ਤਾਂ ਫਿਰ ਮੇਰੇ ਕੋਲ ਹੱਕ ਤਾਂ ਨਾ ਮੰਗਦੀ, ਕਿਹੜੇ ਮੂੰਹ ਨਾਲ ਮੇਰੀ ਦਹਿਲੀਜ਼ 'ਤੇ ਆਈ ਹੈ। ਅੱਲਾ ਦਾ ਵਾਸਤਾ ਦੇ ਕੇ ਕਹਿੰਦਾ ਇੰਨਾ ਨਮਾਣੀਆਂ ਪੁਰਾਣੀਆਂ ਇੰਨਾ ਕਮਜ਼ੋਰ, ਆਪਣੀਆਂ ਭੈਣਾਂ ਦੇ ਹੱਕ ਨਾ ਮਾਰੋ, ਬਹਾਨੇ ਬਹਾਨੇ ਦੇ ਨਾਲ ਅੰਗੂਠੇ ਨਾ ਲਗਾਓ। ਮੈਂ ਵੇਖਿਆ ਤਵੱਜੋ ਫਰਮਾਣਾ, ਜਿਨ੍ਹਾਂ ਨੇ ਭੈਣਾਂ ਦੇ ਹੱਕ ਮਾਰੇ ਨੇ ਅੱਲਾ ਜਾਣਦਾ, ਅੱਲਾ ਪਾਕ ਨੇ ਜਿਹੜਾ ਉਹਨਾਂ ਨੇ ਗਲਤ ਤਰੀਕੇ ਨਾਲ ਪੈਸਾ ਇਕੱਠਾ ਕੀਤਾ ਨਾ, ਅੱਲਾ ਨੇ ਬਿਮਾਰੀਆਂ 'ਚ ਮੁਬਤਲਾ ਕਰ ਦਿੱਤਾ, ਹਾਦਸਾ 'ਚ ਮੁਬਤਲਾ ਕਰ ਦਿੱਤਾ, ਤਰ੍ਹਾਂ ਤਰ੍ਹਾਂ ਦੇ ਨੁਕਸਾਨਾਂ ਦੇ ਅੰਦਰ ਮੁਬਤਲਾ ਕਰ ਦਿੱਤਾ। ਦੁਨੀਆ ਮੁਕਾਫਾਤ ਅਮਲ ਹੈ, ਨਾ ਜ਼ੁਲਮ ਕਰਿਆ ਘਰ ਕਮਜ਼ੋਰਾਂ 'ਤੇ, ਨਾ ਜ਼ੁਲਮ ਕਰਿਆ ਘਰ ਰਿਸ਼ਤੇਦਾਰਾਂ 'ਤੇ। ਫਰਮਾਇਆ ਵੱਤਾ ਕੁੱਲਾ ਹੱਲਾ ਜੀ ਤਸਾਲੂ ਨਬੀ ਵਲ ਅਰਹਾਮ ਇਨ ਅੱਲਾਹ ਕਾਨਾ ਅਲੈਕੁਮ ਰਕੀਬਾ। ਰੁਲ ਗਿਆ ਜੀ ਉਹ ਬੰਦਾ ਜਿਹੜਾ ਕਥਾ ਰਮੀ ਕਰਦਾ, ਜਿਹੜਾ ਕਥਾ ਤਲਗੀ ਕਰਦਾ। ਯਾਰ ਇਹਦੇ ਛੋਟੀਆਂ ਛੋਟੀਆਂ ਗੱਲਾਂ ਰਿਸ਼ਤੇਦਾਰਾਂ ਨੂੰ ਮਾਫ਼ ਨਹੀਂ ਨਾ ਕਰਦੇ। ਮੇਰੀ ਲਾਇਬ੍ਰੇਰੀ 'ਚ ਕਿਤਾਬ ਹੈ ਤਾਰੀਖ਼ ਦਮਸ਼ਕ, ਉਹਨੂੰ ਤਾਰੀਖ਼ ਇਬਨ ਅਸਾਕਰ ਵੀ ਕਿਹਾ ਜਾਂਦਾ, 80 ਜਿਲਦਾਂ ਦੇ ਅੰਦਰ ਅਰਬੀ ਜ਼ੁਬਾਨ 'ਚ ਕਿਤਾਬ ਹੈ। ਉਹਦੇ ਅੰਦਰ ਇੱਕ ਮੈਂ ਵਾਕਿਆ ਪੜ੍ਹਿਆ ਅਤੇ ਹੈਰਾਨ ਹੋ ਗਿਆ। ਹਜ਼ਰਤ ਅਬੂ ਦਰਦਾਰ ਰਜ਼ੀ ਅੱਲਾਹੁ ਤਾਲਾ ਅਨਹੁ ਜਿਹੜੇ ਸਨ ਨਾ, ਮੌਤੋ ਹਯਾਤ ਦੀ ਕਸ਼ਮਕਸ਼ ਦੇ ਅੰਦਰ ਅੰਜ ਆਪਣੇ ਬਿਸਤਰ 'ਤੇ ਲੇਟੇ, ਤਵੱਜੋ ਮੇਰੇ ਵੱਲ, ਅਤੇ ਆਪਣੇ ਬੱਚਿਆਂ ਨੂੰ ਕਹਿਣ ਲੱਗੇ, ਬੇਟਾ ਜਿਹੜੇ ਦਮੂਨ ਊਂਟ 'ਤੇ ਮੈਂ ਸਫ਼ਰ ਕਰਦਾ ਰਿਹਾ, ਮੇਰਾ ਦਮੂਨ ਊਂਠ ਮੇਰੇ ਕੋਲ ਲੈ ਕੇ ਆਓ। ਅਰਬ ਦੇ ਲੋਕ ਜਿਹੜੇ ਨੇ ਆਪਣੀਆਂ ਸਵਾਰੀਆਂ ਦੇ ਨਾਮ ਰੱਖਦੇ ਰਹਿ, ਜਿਸ ਸਵਾਰੀ 'ਤੇ ਆਪਨੇ ਸਫ਼ਰ ਕੀਤਾ ਉਹਦਾ ਨਾਮ ਦਮੂਨ ਹੈ, ਆਪ ਦੀ ਊਂਠੀ ਦਾ ਨਾਮ ਕਸਵਾ। ਮੈਂ ਬੁਖਾਰੀ ਅੰਦਰ ਪੜ੍ਹਿਆ, ਹਜ਼ਰਤ ਮੁਆਦ ਫਰਮਾਉਂਦੇ ਨੇ ਮੈਂ ਪੈਗੰਬਰ ਦੇ ਨਾਲ ਇੱਕ ਗਧੇ 'ਤੇ ਸਵਾਰ ਹੋਇਆ, ਉਹਦਾ ਨਾਮ ਉਫੈਰ, ਹਜ਼ਰਤ ਦਮੂਨ ਨੇ ਆਪਣੀ ਸਵਾਰੀ ਦਾ ਨਾਮ ਹਜ਼ਰਤ ਅਬੂ ਦਰਦਾ ਨੇ ਦਮੂਨ ਰੱਖਿਆ। ਫਰਮਾਉਂਦੇ ਨੇ ਮੇਰੇ ਬੇਟਾ ਜਿਹੜੀ ਸਵਾਰੀ 'ਤੇ ਮੈਂ ਸਫ਼ਰ ਕਰਦਾ ਰਿਹਾ ਲੈ ਕੇ ਆਓ। ਬੱਚੇ ਕਹਿਣ ਲੱਗੇ, ਬਾਬਾ ਤੁਹਾਡੇ ਕੋਲ ਤਾਂ ਉੱਠਿਆ ਨਹੀਂ ਜਾਂਦਾ, ਤੁਸੀਂ ਸਵਾਰੀ ਨੂੰ ਕੀ ਕਹਿਣਾ ਹੈ? ਹਜ਼ਰਤ ਅਬੂ ਦਰਦਾ ਫਰਮਾਉਂਦੇ ਨੇ, ਨਹੀਂ ਮੇਰੇ ਬੇਟਾ ਮੇਰੇ ਕੋਲ ਲੈ ਕੇ ਆਓ। ਓਏ ਦੋਸਤੋ, ਇਹ ਦੇਖ ਲਓ ਨਬੀ ਪਾਕ ਦੇ ਯਾਰ, ਇਹ ਜੇ ਨਬੀ ਪਾਕ ਦੇ ਅਸਹਾਬ। ਜਦੋਂ ਹਜ਼ਰਤ ਅਬੂ ਦਰਦਾ ਨੇ ਵੇਖਿਆ ਕਿ ਦਮੂਨ ਊਂਠ ਨੂੰ ਨਕੇਲ ਤੋਂ ਪਕੜਿਆ ਅਤੇ ਲੈ ਕੇ ਆ ਰਹੇ ਨੇ, ਹਜ਼ਰਤ ਦੀ ਟਿਕਟਕੀ ਬੰਨ ਕੇ ਵੇਖੀ ਜਾ ਰਹੇ ਨੇ, ਰੋਈ ਜਾ ਰਹੇ ਨੇ, ਵੇਖੀ ਜਾ ਰਹੇ ਨੇ, ਰੋਈ ਜਾ ਰਹੇ ਨੇ। ਜਿਹੜਾ ਜੁਮਲਾ ਬੋਲਿਆ ਮੇਰਾ ਵਸ ਚੱਲੇ ਦੇ ਤੇਰੇ ਮੱਥੇ 'ਤੇ ਲਿਖਦੇ ਹਾਂ। ਹਜ਼ਰਤ ਅਬੂ ਦਰਦਾ ਫਰਮਾਉਣ ਲੱਗੇ, ਯਾ ਦਮੂਨ ਲਾ ਤੋ ਖਾਸਿਮਨੀ ਇੰਦਾ ਰੱਬੀ ਗਦਨ। ਇਹ ਦਮੂਨ, ਮੈਂ ਅੱਲਾ ਦੀ ਕਸਮ ਚੁੱਕ ਕੇ ਕਹਿੰਦਾ, ਕਦੀ ਮੈਂ ਤੈਨੂੰ ਧੁੱਪੇ ਨਹੀਂ ਬੰਨਿਆ, ਕਦੀ ਮੈਂ ਤੈਨੂੰ ਚਾਰਾ ਘੱਟ ਨਹੀਂ ਦਿੱਤਾ। ਦਮੂਨ, ਮੈਨੂੰ ਅੱਲਾ ਦੀ ਕਸਮ ਹੈ, ਅਗਰ ਮੇਰੇ ਕੋਲੋਂ ਤੈਨੂੰ ਕੋਈ ਲੈਣ ਵੀ ਆਇਆ ਤਾਂ ਮੈਂ ਉਹਨੂੰ ਦੱਸ ਦਿੱਤਾ ਕਿ ਮੇਰਾ ਊਂਠ ਜਿਹੜਾ ਇੰਨਾ ਕੁ ਭਾਰ ਚੁੱਕ ਸਕਦਾ, ਇਹਦੇ 'ਤੇ ਬਹੁਤਾ ਭਾਰ ਨਾ ਪਾਈ। ਦਮੂਨ, ਸਾਰੀ ਜ਼ਿੰਦਗੀ ਕਦੀ ਤੈਨੂੰ ਸਤਾਇਆ ਨਹੀਂ, ਪਰੇਸ਼ਾਨ ਨਹੀਂ ਕੀਤਾ, ਲੇਕਿਨ ਇਕੱਠਿਆਂ ਰਹਿੰਦਿਆਂ ਬੰਦਿਆਂ ਕੋਲੋਂ ਕਮੀ ਬੇਸ਼ੀ ਹੋ ਹੀ ਜਾਂਦੀ ਹੈ। ਅਗਰ ਦਮੂਨ ਕੋਈ ਮੈਂ ਤੇਰੇ ਨਾਲ ਜ਼ਿਆਦਤੀ ਕੀਤੀ ਹੋਏ, ਮੈਨੂੰ ਦੁਨੀਆ 'ਤੇ ਮਾਫ਼ ਕਰ ਦੀ, ਕੱਲ੍ਹ ਕਿਆਮਤ ਵਾਲੇ ਦਿਨ ਮੇਰੀ ਸ਼ਿਕਾਇਤ ਮੇਰੇ ਰੱਬ ਨੂੰ ਨਾ ਲਾਈ। ਇਸਲਾਏ ਮੁਆਸ਼ਰਾ ਸੁਣਨੇ ਵਾਲੋ, ਮਾਫ਼ੀਆਂ ਮੰਗਣ ਵਾਲੇ ਤਾਂ ਜਾਨਵਰਾਂ ਕੋ ਮਾਫ਼ੀਆਂ ਮੰਗਿਆ, ਤੂੰ ਸੁਸਰ ਕੋ ਮਾਫ਼ੀ ਨਹੀਂ ਮੰਗਦਾ, ਤੂੰ ਸੱਸ ਕੋ ਮਾਫ਼ੀ ਨਹੀਂ ਮੰਗਦਾ। ਉਹਨਾਂ ਨੂੰ ਗੰਦੀਆਂ ਗਾਲਾਂ ਕੱਢਣਾ ਜਿਨ੍ਹਾਂ ਨੇ 20-22 ਸਾਲ ਆਪਣੀ ਬੱਚੀ ਨੂੰ ਪੜ੍ਹਾਇਆ, ਲਿਖਾਇਆ, ਜਵਾਨ ਕੀਤਾ ਅਤੇ ਅੱਜ ਕਲਮੇ ਦੇ ਨਾਂ 'ਤੇ ਤੇਰੇ ਅੱਗੇ ਲਗਾਇਆ। ਤਲਾਕਾਂ ਦੇ ਤਾਨੇ ਦੇਣਾ, ਕਦ ਦੇ ਤਾਨੇ ਦੇਣਾ, ਚਿਹਰ ਦੇ ਤਾਨੇ ਦੇਣਾ। ਇਸਲਾਏ ਮੁਆਸ਼ਰਾ ਸੁਣਨੇ ਵਾਲੋ, ਇਸਲਾਹ ਆਪਣੇ ਘਰ 'ਚੋਂ ਸ਼ੁਰੂ ਕਰੋ, ਆਪਣੇ ਭਰਾਵਾਂ ਤੋਂ ਸ਼ੁਰੂ ਕਰੋ, ਆਪਣੀਆਂ ਭੈਣਾਂ ਤੋਂ ਸ਼ੁਰੂ ਕਰੋ, ਆਪਣੇ ਦਿਲ ਇਹਨਾਂ ਦੇ ਬਾਰੇ ਸਾਫ਼ ਕਰ ਦਿਓ। ਜਿੰਨਾ ਵੀ ਜ਼ੁਲਮ ਕਰ ਜਾਣ, ਜ਼ਿਆਦਤੀ ਕਰ ਜਾਣ, ਇੱਕ ਹੱਦ ਤੱਕ ਇਹਨਾਂ ਦੇ ਨਾਲ ਆਪਣਾ ਇਰਾਜ਼ ਵਾਲਾ ਮਾਮਲਾ ਕਰੋ, ਕਤਾ ਰਹਿਮੀਆਂ ਨਾ ਕਰੋ। ਮੈਂ ਮੁਸਲਮ ਦੇ ਅੰਦਰ ਇੱਕ ਹਦੀਸ ਪੜ੍ਹੀ ਹੈ, ਕਈ ਲੋਕ ਆਉਂਦੇ ਨੇ ਸ਼ੇਖ ਸਾਹਿਬ ਜੇ ਰਿਸ਼ਤੇਦਾਰਾਂ ਨੂੰ ਮੂੰਹ ਤੋੜ ਜਵਾਬ ਨਾ ਦਈਏ ਉਹ ਤਾਂ ਫਿਰ ਉੱਤੇ ਚੜ੍ਹ ਜਾਂਦੇ ਨੇ, ਉਹ ਤਾਂ ਬੜਾ ਪਰੇਸ਼ਾਨ ਕਰਦੇ ਨੇ। ਸੁਣੋ ਨਬੀ ਪਾਕ ਨੇ ਕੀ ਫਰਮਾਇਆ, ਰਵਾਇਤ ਮੁਸਲਮ ਦੇ ਅੰਦਰ, ਜਨਾਬੇ ਮੁਹੰਮਦ, ਲੱਗਦਾ ਨਰਾਦ ਹੋ ਗਏ, ਉਹ ਖੁਸ਼ਕ ਮੌਜੂ ਸ਼ੁਰੂ ਹੋ ਗਿਆ, ਬਹਾਰ ਦੇ ਪੈਦਾ ਕਰੋ ਨਾ। ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਮੈਨੂੰ ਅੱਲਾਹ ਦੀ ਇੱਜ਼ਤ ਦੀ ਕਸਮ ਜੀ, ਮੇਰੇ ਪਿਆਰੇ ਭਾਈਓ, ਮੈਂ ਬਾਅਦ ਕਿਤਾਬਾਂ ਦੇ ਅੰਦਰ ਪੜ੍ਹਿਆ, ਜਿਸ ਬੰਦੇ ਦਾ ਦੁਨੀਆ 'ਤੇ ਦਿਲ ਜਿੰਨਾ ਕਾਲਾ ਹੋਏਗਾ, ਉਸ ਬਦਬਖਤ ਦੀ ਕਬਰ ਵੀ ਓਨੀ ਕਾਲੀ ਹੋਏਗੀ, ਅਤੇ ਕਿਆਮਤ ਵਾਲੇ ਦਿਨ ਉਹਦਾ ਮੂੰਹ ਵੀ ਓਨਾ ਹੀ ਕਾਲਾ ਹੋਏਗਾ। ਬਦਬਖਤ ਇਨਸਾਨ ਜੇ ਜਿਹੜਾ ਕਾਲਾ ਦਿਲ ਲੈ ਕੇ ਮਰ ਗਿਆ, ਅੱਲਾਹ ਦੇ ਬੰਦੋ, ਮਾਫ਼ ਕਰੋ, ਦਰਗੁਜ਼ਰੀ ਕਰੋ, ਅਫਵ ਕਰੋ, ਆਪਣੇ ਸੀਨੇ ਨੂੰ ਕੁਸ਼ਾਦਾ ਕਰੋ, ਔਰ ਬਿਲਖਸੂਸ ਆਪਣੀ ਬਰਾਦਰੀ ਦੇ ਅੰਦਰ, ਰਿਸ਼ਤੇਦਾਰੀ ਦੇ ਅੰਦਰ ਕੋਈ ਐਸਾ ਇੱਕ ਬੋ। ਨਬੀ ਪਾਕ ਨੇ ਪਤਾ ਕੀ ਫਰਮਾਇਆ, ਆਪਨੇ ਫਰਮਾਇਆ, ਨੇਕ ਬੰਦਾ, ਹਾਜੀ ਬੰਦਾ, ਨਮਾਜ਼ੀ ਬੰਦਾ, ਦੀਨਦਾਰ ਬੰਦਾ ਕਿਸ ਵੇਲੇ ਆਪਣੇ ਮੂੰਹ 'ਚੋਂ ਐਸਾ ਗੰਦਾ ਬੋਲ ਕੱਢਦਾ, ਅੱਲਾਹ ਇੱਕ ਬੋਲ ਦੀ ਵਜ੍ਹਾ ਤੋਂ ਜਹੰਨਮ ਅੰਦਰ ਸੁੱਟ ਦਿੰਦਾ, ਅਤੇ ਉਦੋਂ ਬਦਬਖਤ ਸਭ ਹੀ ਨਾ ਖਰੀਫਾ 70 ਸਾਲ ਤੱਕ ਜਹੰਨਮ ਦੀਆਂ ਤੈਵਾਂ ਅੰਦਰ ਗਿਰਦਾ ਹੀ ਚਲਾ ਜਾਂਦਾ।
ਇਹੀਓ ਬੋਲਨੇ, ਮੈਂ ਤੈਨੂੰ ਕੀ ਸਮਝਣਾ, ਤੇਰੀ ਕੀ ਔਕਾਤ ਹੈ। ਸਕੇ ਭਰਾ ਨੂੰ ਕਹਿੰਦਾ, ਮੈਂ ਤੈਨੂੰ ਕੀ ਸਮਝਣਾ, ਤੇਰੀ ਕੀ ਔਕਾਤ ਹੈ। ਬੈਂਕ ਬੈਲੈਂਸ 'ਤੇ ਬਾਨ ਕਰਦਾ, ਪੈਸੇ ਰੁਪਏ 'ਤੇ ਨਾਦ ਕਰਨਾ, ਤਲਕਾਲ 'ਤੇ ਨਾਦ ਕਰਨਾ। ਯਾਦ ਰੱਖਿਆ ਜੋ ਮੇਰੇ ਭਾਈਓ, ਗਰੀਬ ਹੋਣ ਲੱਗਿਆਂ ਦੇਰ ਨਹੀਂ ਜੇ ਲੱਗਦੀ, ਮਜ਼ਦੂਰ ਹੋਣ ਲੱਗਿਆਂ ਦੇਰ ਨਹੀਂ ਜੇ ਲੱਗਦੀ। ਕੱਲ੍ਹ ਨਾ ਫੈਸਲਾਬਾਦ ਇੱਕ ਜਗ੍ਹਾ 'ਤੇ ਪ੍ਰੋਗਰਾਮ ਸੀ, ਮੈਂ ਦਰਸ ਦੇ ਕੇ ਬਾਹਰ ਨਿਕਲਿਆ ਅਤੇ ਇੱਕ ਬੰਦਾ ਮੈਨੂੰ ਆਉਂਦਾ, ਸ਼ੇਖ ਸਾਹਿਬ, ਮੈਂ ਉਸ ਬੰਦੇ ਨੂੰ ਅੱਛੀ ਤਰ੍ਹਾਂ ਜਾਣਨਾ, ਮਿੱਲਾਂ ਦਾ ਮਾਲਕ ਹੈ, ਫੈਕਟਰੀਆਂ ਦਾ ਮਾਲਕ ਹੈ। ਉਹਨੇ ਗੱਲ ਗਈ ਅਤੇ ਮੇਰੇ ਪੈਰਾਂ ਥੱਲਿਓ ਜ਼ਮੀਨ ਨਿਕਲ ਗਈ। ਆਉਂਦਾ, ਸ਼ੇਖ, ਬੱਚੀ ਦੀ ਸ਼ਾਦੀ ਰੱਖੀ ਹੈ, ਅਗਲੇ ਹਫ਼ਤੇ ਸ਼ਾਦੀ ਜੇ, ਅਤੇ ਦੁਆ ਕਰਿਆ ਜੇ ਕੋਲ ਸਿਰਫ 60,000 ਰੁਪਈਆ ਜੇ, ਦੁਆ ਕਰਿਆ ਜੇ ਅੱਲਾ ਸ਼ਰਮ ਰੱਖ ਲਵੇ। ਕਰੋੜਾਂ ਦਾ ਮਾਲਕ, ਕੱਲ੍ਹ ਦੀ ਗੱਲ, ਆਉਂਦਾ ਜੀ ਕੋਲ 60,000 ਰੁਪਈਆ ਜੇ ਅਤੇ ਅਗਲੇ ਹਫ਼ਤੇ ਸ਼ਾਦੀ ਜੇ। ਲੋਕੋ, ਪੈਸੇ ਦੇ ਬਲਬੋਤੇ 'ਤੇ ਰਿਸ਼ਤੇਦਾਰਾਂ ਨੂੰ ਨਹੀਂ ਸਤਾਈਦਾ, ਪੈਸੇ ਦੇ ਬਲਬੋਤੇ 'ਤੇ ਮਹੱਲੇਦਾਰਾਂ ਨੂੰ ਨਹੀਂ ਸਤਾਈਦਾ। ਅੱਲਾ ਦੇ ਆਜਿਜ਼ ਬੰਦੇ ਬਣ ਜਾਓ, ਸ਼ੁਕਰ ਗੁਜ਼ਾਰ ਬਣ ਜਾਓ, ਨਮਾਸੀ ਬਣ ਜਾਓ, ਦੀਨਦਾਰ ਬਣ ਜਾਓ। ਫਰਮਾਇਆ, ਵੱਤਾ ਕੁੱਲਾ ਹੱਲਾ ਸੀ ਤਸਾਲੂ ਨਬੇਹੀ ਵੱਲ ਅਰਹਾਮ ਇਨ ਅੱਲਾਹ ਕਾਨਾ ਅਲੈ ਗੁਮਰਕੀ ਜਿਹੜਾ ਬੰਦਾ ਸਿਲਾ ਰਹਿਮੀ ਕਰਦਾ ਹੈ। ਨਬੀ ਪਾਕ ਸੱਲਾ ਸੱਲਮ ਨੇ ਇੱਕ ਬਾਤ ਫਰਮਾਈ ਹੈ, ਜ਼ਰਾ ਤਵੱਜੋ ਫਰਮਾਉਣਾ। ਨਬੀ ਪਾਕ ਫਰਮਾਉਂਦੇ ਨੇ, ਉਹ ਮੇਰੇ ਸਿਹਾਬਾ, ਇੱਕ ਖਾਨਦਾਨ ਅੰਦਰ ਕਮੀਆਂ ਵੀ ਹੁੰਦੀਆਂ ਨੇ, ਕੁਤਾਹੀਆਂ ਵੀ ਹੁੰਦੀਆਂ ਨੇ। ਕਦੀ ਨਮਾਜ਼ ਅੰਦਰ ਗਫਲਤ ਹੋ ਗਈ, ਕਦੀ ਕਿਸੇ ਅਮਲ ਅੰਦਰ ਗਫਲਤ ਹੋ ਗਈ, ਲੇਕਿਨ ਅੱਲਾ ਪਾਕ ਉਹਨਾਂ ਨੂੰ ਫਿਰ ਵੀ ਰਿਜ਼ਕ ਦਿੰਦਾ, ਅੱਲਾ ਫਿਰ ਵੀ ਉਹਨਾਂ ਨੂੰ ਬਰਕਤ ਦਿੰਦਾ, ਫਿਰ ਵੀ ਅੱਲਾ ਉਹਨਾਂ ਦੀ ਬਾਂਹ ਫੜ ਕੇ ਰੱਖਦਾ, ਫਿਰ ਵੀ ਅੱਲਾ ਉਹਨਾਂ ਨੂੰ ਖੁਸ਼ਾਦਗੀ ਦਿੰਦਾ। ਤਵੱਜੋ ਫਰਮਾਉਣਾ ਹੈ ਲੋਕੋ, ਇਸ ਲਾਇ ਮੁਆਸ਼ਰਾ ਸੁਣ ਵਾਲੋ। ਸਿਹਾਬਾ ਕਹਿਣ ਲੱਗੇ, ਅੱਲਾ ਦੇ ਰਸੂਲ, ਜੇ ਗੁਨਾਹ ਵੀ ਕਰਦੇ ਨੇ, ਗਫਲਤਾਂ ਵੀ ਕਰਦੇ ਨੇ, ਕਮੀਆਂ ਕੁਤਾਹੀਆਂ ਕਰਦੇ ਨੇ, ਫਿਰ ਅੱਲਾ ਉਹਨਾਂ ਨੂੰ ਰੋਟੀ ਕਿਉਂ ਦਿੰਦਾ, ਫਿਰ ਅੱਲਾ ਉਹਨਾਂ ਨੂੰ ਖੁੱਲ੍ਹਾ ਰਿਜ਼ਕ ਕਿਉਂ ਦਿੰਦਾ? ਨਬੀ ਪਾਕ ਨੇ ਫਰਮਾਇਆ, ਉਹਨਾਂ ਦੀ ਇੱਕ ਖੂਬੀ ਦੀ ਵਜ੍ਹਾ ਤੋਂ ਉਹ ਸਿਲਾ ਰਹਿਮੀ ਕਰਦੇ ਰਹਿੰਦੇ ਨੇ, ਅੱਲਾ ਗੈਬ ਦੇ ਖਜ਼ਾਨਿਆਂ 'ਚ ਉਹਨਾਂ ਨੂੰ ਰਿਜ਼ਕ ਅਤਾ ਕਰਦਾ ਰਹਿੰਦਾ। ਮੈਂ ਵੇਖਿਆ ਬੜੀਆਂ ਬੜੀਆਂ ਪਾਰਟੀਆਂ ਡੁੱਬ ਗਈਆਂ, ਬਰਬਾਦ ਹੋ ਗਈਆਂ, ਜਿੱਦਣ ਦੀਆਂ ਵੰਡੀਆਂ ਪੈ ਗਈਆਂ, ਜਿੱਦਣ ਦੇ ਦਰਵਾਜ਼ੇ ਅਲੱਗ ਹੋ ਗਏ, ਜਿੱਦਣ ਦਾ ਦਿਲਾਂ ਦੇ ਅੰਦਰ ਦੜਾਰਾਂ ਗਈਆਂ ਨੇ। ਅੱਲਾ ਪਾਕ ਨੇ ਫੈਕਟਰੀਆਂ ਅਤੇ ਮਿੱਲਾਂ ਅਤੇ ਕਾਰੋਬਾਰਾਂ ਦੀਆਂ ਬਰਕਤਾਂ ਵੀ ਚੁੱਕ ਲਈਆਂ ਨੇ, ਅੱਲਾ ਪਾਕ ਦੀਆਂ ਰਹਿਮਤਾਂ ਵੀ ਨਰਾਦ ਹੋ ਗਈਆਂ ਨੇ। ਵੱਤਾ ਕੁੱਲਾ ਹੱਲਾ ਜੀ ਤਸਾ ਅਲੋ ਨਬੇਹੀ ਵੱਲ ਅਰਹਾਮ ਇਨ ਅੱਲਾ ਹਕਾਨਾ ਅਲੈ ਕੁਮਰਕੀ ਹਜ਼ਰਤ ਨਬੀ ਪਾਕ ਅਲੈਹਿਸ ਸਲਾਮ ਨੇ ਫਰਮਾਇਆ, ਰਵਾਇਤ ਬਲੂਗਲ ਮਰਾਮ ਅੰਦਰ ਵੀ ਜੇ, ਮਿਸ਼ਕਾਤ ਅੰਦਰ ਵੀ ਜੇ, ਸਿਹਾਸਤਾਂ ਅੰਦਰ ਵੀ ਜੇ, ਉਹ ਅੱਲਾ ਦੇ ਬੰਦੋ ਤਵੱਜੋ ਫਰਮਾਉਣਾ, ਜੇ ਰਫੁਲ ਦੇਣ ਦੀਆਂ ਹਦੀਸਾਂ ਨੇ, ਜੇ ਉੱਚੀ ਆਮੀਨ ਦੀਆਂ ਹਦੀਸਾਂ ਨੇ, ਜੇ ਪੈਰਾਂ ਨਾਲ ਪੈਰ ਮਿਲਾਉਣ ਦੀਆਂ ਹਦੀਸਾਂ ਨੇ, ਜੇ ਮਿਸਵਾਕ ਦੀਆਂ ਹਦੀਸਾਂ ਨੇ, ਜੇ ਕਾਰੀ ਤਕਬੀਰ ਦੀਆਂ ਹਦੀਸਾਂ ਨੇ, ਐਲੇ ਸੁਨਤ ਐਲੇ ਹਦੀਸ ਕਹਿਲਾਣੇ ਵਾਲੋ, ਕਦੀ ਇਸ ਹਦੀਸ 'ਤੇ ਰੁਕ ਕੇ ਵੀ ਆਪਣੀਆਂ ਜ਼ਿੰਦਗੀਆਂ ਦਾ ਜਾਇਜ਼ਾ ਲਓ। ਨਬੀ ਪਾਕ ਨੇ ਦੋ ਟੋਕ ਲਫਜ਼ ਅੰਦਰ ਕੀ ਆਖਿਆ, ਲਾ ਯਦ ਖੋਲੋ ਜੰਨਤ ਕਾਤੇ ਉਹ ਰਾਹੇ ਮਿਨ, ਮੈਂ ਅੱਲਾ ਦਾ ਨਬੀ ਫੈਸਲਾ ਦੇ ਕੇ ਜਾ ਰਿਹਾ ਜੇ, ਕਥਾ ਰਹਿਮੀ ਕਰਨ ਵਾਲਾ ਸੰਗ ਦਿਲ ਬੰਦਾ ਅੱਲਾ ਪਾਕ ਦੀ ਜੰਨਤ ਅੰਦਰ ਦਾਖਲ ਨਹੀਂ ਜੇ ਹੋ ਸਕਦਾ। ਮੇਰੇ ਪਿਆਰੇ ਭਾਈ, ਹੋਏ ਨਬੀ ਪਾਕ ਦੀ ਹਦੀਸ ਦਾ ਤਰਜਮਾ ਜੇ ਹੁਣ ਜਿਹੜੀ ਮਰਜ਼ੀ ਤਾਵੀਲ ਕਰ ਲਓ, ਜੋ ਮਰਜ਼ੀ ਇਹਦਾ ਮਾਨਾ ਮੁਤੈਨ ਕਰ ਲਓ, ਲੇਕਿਨ ਇਹ ਬਾਤ ਖਤਰੇ ਤੋਂ ਖਾਲੀ ਨਹੀਂ ਕਿ ਜਿਹਦੇ ਬਾਰੇ ਨਬੀ ਅਲੈਹਿਸਸਲਾਮ ਨੇ ਫਰਮਾਇਆ, ਲਾ ਯਦਖੁਲੁਲ ਜੰਨਤ ਕਾਤੇ ਉਹ ਰਾਹੇ ਮਿਨ, ਕੋਸ਼ਿਸ਼ ਕਰੋ ਖਾਨਦਾਨ ਦੇ ਅੰਦਰ, ਬਰਾਦਰੀ ਦੇ ਅੰਦਰ, ਭੈਣਾਂ ਭਾਈਆਂ ਦੇ ਅੰਦਰ ਜਿਸ ਕਦਰ ਲਿਫ ਜਾਓ, ਜਿਸ ਕਦਰ ਆਪਣੇ ਆਪ ਨੂੰ ਝੁਕਾ ਲਓ, ਜਿਸ ਕਦਰ ਤਵਾਜ਼ੋ ਤੋਂ ਕੰਮ ਲਓ। ਨਬੀ ਪਾਕ ਸੱਸੋਂ ਕੇ ਸਿਹਾਬੀ ਆਇਆ, ਕਹਿਣ ਲੱਗੇ, ਅੱਲਾ ਦੇ ਰਸੂਲ, ਜਿਹੜੇ ਮੇਰੇ ਰਿਸ਼ਤੇਦਾਰ ਨੇ ਨਾ, ਮੈਂ ਉਹਨਾਂ ਨਾਲ ਅੱਛਾ ਸਲੂਕ ਕਰਨਾ, ਉਹ ਮੇਰੇ ਨਾਲ ਭੈੜਾ ਸਲੂਕ ਕਰਦੇ ਨੇ। ਮੈਂ ਉਹਨਾਂ ਨਾਲ ਮਿੱਠੇ ਬੋਲ ਬੋਲਣਾ, ਉਹ ਜਦੋਂ ਵੀ ਮੇਰੇ ਨਾਲ ਬੋਲਦੇ ਨੇ ਬਦਤਮੀਜ਼ੀ ਜਹਾਲਤ ਨਾਲ ਪੇਸ਼ ਆਉਂਦੇ ਨੇ। ਅੱਲਾ ਦੇ ਰਸੂਲ ਅਸਲਾਮ, ਮੈਂ ਉਹਨਾਂ ਨਾਲ ਚੰਗੀ ਕਰਨਾ, ਉਹ ਮੇਰੇ ਨਾਲ ਮੰਦੀ ਕਰਦੇ ਨੇ। ਤਵੱਜੋ ਫਰਮਾਉਣਾ, ਜਦੋਂ ਉਹਨੇ ਇੰਨੀ ਗੱਲ ਕਹੀ ਨਾ, ਨਬੀ ਅਸਲਾਮ ਚੁੱਕਰਨੇ ਹੋ ਗਿਆ ਆਪਣੇ, ਮੈਂ ਹੈ ਇਨਕਾਨਾ ਕਮਾ ਕੁਲਤਾ, ਅਗਰ ਤਾਂ ਗੱਲ ਇੰਝ ਹੀ ਹੈ ਜਿਹੀ ਤੂੰ ਕੀਤੀ ਹੈ, ਕਿ ਉਹ ਜਹਾਲਤ ਕਰਦੇ ਨੇ, ਉਹ ਜ਼ਿਆਦੀ ਕਰਦੇ ਨੇ, ਮੰਦੇ ਬੋਲ ਬੋਲਦੇ ਨੇ, ਤੂੰ ਅੱਛਾ ਸਲੂਕ ਕਰਨਾ। ਫਰਮਾਇਆ, ਤੂੰ ਸਿਫਹੁਮੁਲ ਮੱਲਾ, ਯਾਦ ਰੱਖੀ ਕਦੀ ਵੀ ਉਹ ਤੇਰੇ ਖਿਲਾਫ਼ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਣਗੇ। ਜਿੰਨੀ ਦੇਰ ਤੱਕ ਇਹ ਹੀ ਰਵੱਈਆ ਰੱਖੇਗਾ, ਅੱਲਾ ਰਹਿਮਤ ਦੇ ਫਰਿਸ਼ਤਿਆਂ ਦੇ ਜ਼ਰੀਏ ਤੇਰੀ ਮਦਦ ਕਰਦਾ ਰਹੇਗਾ। ਫਰਮਾਇਆ, ਅੱਲਾ ਯਜ਼ਾਲੁ ਲਕ ਮਿਨ ਅੱਲਾਹਿ ਜ਼ਹੀਰਾ, ਅੱਲਾ ਪਾਕ ਦੀ ਤਰਫੋਂ ਰਹਿਮਤ ਦਾ ਫਰਿਸ਼ਤਾ ਤੇਰਾ ਮਦਦਗਾਰ ਬਣ ਜਾਏਗਾ। ਮੇਰੇ ਪਿਆਰੇ ਭਾਈਓ, ਕੜਵੀਆਂ ਕੌੜੀਆਂ ਤਲਖ ਬਾਤਾਂ ਬਰਦਾਸ਼ਤ ਕਰੋ, ਸਕੇ ਭਾਈਆਂ ਦੀਆਂ, ਸਕੀਆਂ ਭੈਣਾਂ ਦੀਆਂ ਛੋਟੀਆਂ ਛੋਟੀਆਂ ਬਾਤਾਂ ਨੂੰ ਤੂਲ ਦੇ ਕੇ। ਮੈਂ ਵੇਖਿਆ ਬੜੇ ਬੜੇ ਨਮਾਜ਼ੀ ਮਜ਼ਹਬੀ ਆਪਸ 'ਚ ਪਤਾ ਨਹੀਂ ਕਿਉਂ ਨਹੀਂ ਬੋਲਦੇ, ਸਕੀ ਭੈਣ ਨਾਲ ਨਹੀਂ ਬੋਲਦਾ, ਕਿਉਂ? ਮੈਂ ਇਹਦੇ ਕੋਲ ਰਿਸ਼ਤਾ ਮੰਗਿਆ ਸੀ, ਇਹਨੇ ਨਾ ਕੀਤੀ, ਲਿਹਾਜ਼ਾ ਮੇਰਾ ਇਹਦਾ ਮਰਨਜੀਨ ਮੁੱਕਾ।
ਸਕੀਆਂ ਭੈਣਾਂ ਭਰਾਵਾਂ ਨੂੰ ਨਹੀਂ ਬੁਲਾ ਰਹੀਆਂ, ਭਰਾ ਜਿਹੜੇ ਨੇ ਭਾਈਆਂ ਨੂੰ ਨਹੀਂ ਬੁਲਾ ਰਿਹਾ। ਇਹ ਹਾਲਤ ਹੋ ਗਈ ਜੇ ਮਜ਼ਹਬੀ ਲੋਕਾਂ ਦੀ, ਦੀਨਦਾਰ ਲੋਕਾਂ ਦੀ। ਅੱਲਾਹ ਦੇ ਹਜ਼ੂਰ ਮੈਂ ਦੁਆ ਕਰਨਾ, ਮਾਸ਼ਾਅੱਲਾ ਸ਼ੇਰ ਰੱਬਾਨੀ ਤਸ਼ਰੀਫ ਲਿਆ ਚੁੱਕੇ ਨੇ। ਇਨ ਅਲਫਾਜ਼ 'ਤੇ ਹੀ ਮੈਂ ਅੱਲਾਹ ਦੀ ਤੌਫੀਕ ਨਾਲ ਆਪਣੀ ਬਾਤ ਨੂੰ ਇਖਤਤਾਮ ਦੀ ਤਰਫ ਖੜਨਾ। ਮੇਰੇ ਪਿਆਰੇ ਭਾਈਓ, ਸਿਲਾ ਰਹਿਮੀ ਬਹੁਤ ਆਲਾ ਨੇਕੀ ਹੈ, ਕਥਾ ਰਹਿਮੀ ਬੜਾ ਖਤਰਨਾਕ ਗੁਨਾਹ ਹੈ। ਅਗਰ ਖਾਨਦਾਨ ਦੇ ਅੰਦਰ, ਬਰਾਦਰੀ ਦੇ ਅੰਦਰ ਤੁਸੀਂ ਚਾਹੁੰਦੇ ਹੋ ਇਸਲਾਹ ਹੋ ਜਾਏ, ਬਿਹਤਰੀ ਹੋ ਜਾਏ, ਸਿਲਾ ਰਹਿਮੀ ਨੂੰ ਆਮ ਕਰੋ, ਕਥਾ ਤਲਕੀ ਤੋਂ ਦੂਰ ਚਲੇ ਜਾਓ। ਅੱਲਾਹ ਦੇ ਹਜ਼ੂਰ ਦੁਆ ਹੈ, ਜੋ ਸੁਣਿਆ ਸੁਣਾਇਆ ਅੱਲਾਹ ਪਾਕ ਅਮਲ ਦੀ ਤੌਫੀਕ ਅਤਾ ਫਰਮਾ। ਸੁਬਹਾਨ ਰੱਬਿਕ ਰੱਬਿਲ ਇੱਜ਼ਤ ਅੰਮਾ ਯਸਿਫੂਨ, ਵਸਲਾਮੁਨ ਅਲਲ ਮੁਰਸਲੀਨ, ਵਲਹਮਦੁਲਿਲਾਹ ਰੱਬਿਲ ਆਲਮੀਨ।